ਕਿ ਲਾਈਫ ਦੇ ਵਿੱਚ ਜੋ ਸਾਡੀਆਂ ਬਿਲੀਫਸ ਨੇ our beliefs create our reality. ਸੋ ਜੋ ਸਾਡਾ ਵਿਸ਼ਵਾਸ ਹੈ, ਜੋ ਸਾਡਾ ਭਰੋਸਾ ਆਪਣੇ ਆਪ ਬਾਰੇ, ਆਪਣੇ ਰਿਸ਼ਤਿਆਂ ਬਾਰੇ, ਆਪਣੀ ਜ਼ਿੰਦਗੀ ਬਾਰੇ ਜਾਂ ਇਸ ਦੁਨੀਆ ਬਾਰੇ ਜੋ ਅਸੀਂ ਸੋਚਦੇ ਹਾਂ ਉਹੀ ਸਾਡੀ ਲਾਈਫ ਦੇ ਵਿੱਚ ਸਾਡੇ ਅੱਗੇ ਅਨਫੋਲਡ ਹੁੰਦਾ। ਹਰ ਰੋਜ਼ ਜਦੋਂ ਅਸੀਂ ਆਪਣੇ ਆਪ ਨੂੰ ਦੇਖਦੇ ਹਾਂ ਅਸੀਂ ਉਹੀ ਰੈਪੀਟੇਟਿਵ ਡਾਇਲੌਗ ਰਿਪੀਟ ਕਰਦੇ ਹਾਂ। ਤੇ ਇਹ ਨੋਨ ਫੈਕਟ ਹੈ ਕਿ ਜਿਹੜੇ ਨਾਰਮਲ ਹਿਊਮਨ ਬੀਇੰਗਸ ਨੇ ਇੱਕ ਦਿਨ 'ਚ 60,000 ਥਾਟਸ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦੇ ਨੇ। 60,000 ਆਲਸੋ ਜਦੋਂ ਅਸੀਂ ਇਹ ਕਰਦੇ ਹਾਂ ਅਸੀਂ ਸਿਰਫ ਜਿਹੜੇ ਬੱਚੇ ਨੂੰ ਨਕੰਮਾ ਕਹਿ ਰਹੇ ਹਾਂ ਉਹਨੂੰ ਵਿਕਟਮ ਬਣਾ ਰਹੇ ਹਾਂ ਜੀ, ਪਰ ਜਿਹੜੇ ਬੱਚੇ ਨੂੰ ਅਸੀਂ ਕੰਸਿਸਟੈਂਟਲੀ ਪ੍ਰੇਜ਼ ਕਰ ਰਹੇ ਹਾਂ ਉਹਦੇ ਲਈ ਅਸੀਂ ਐਕਸਪੈਕਟੇਸ਼ਨ ਇੰਨੀ ਹਾਈ ਕਰ ਰਹੇ ਹਾਂ ਕਿ ਸਮਟਾਈਮਸ ਉਹਨੂੰ ਲੱਗਦਾ ਕਿ ਮੇਰੇ ਪੇਰੈਂਟਸ ਤਾਂ ਮੈਨੂੰ ਬਹੁਤ ਹੀ ਵਧੀਆ ਸਮਝਦੇ ਆ ਪਰ ਮੈਂ ਤਾਂ ਇੰਨਾ ਵਧੀਆ ਹਾਂ ਨਹੀਂ। ਉਹ ਵੀ ਉਹਦੀ ਲਿਮਿਟਿੰਗ ਬਿਲੀਫ ਬਣ ਸਕਦੀ ਹੈ ਦੈਟ I'm not going to be able to live up to the expected. ਅਦਰਵਾਈਜ਼ ਤਾਂ ਲਾਈਫ ਹੀ ਬੜੀ ਲਾਈਫ ਦੀ ਜਿਹੜੀ ਰੈਸਿਪੀ ਹੈ ਉਹ ਬੜੀ ਬਲੈਂਡ ਹੋ ਜੂਗੀ, ਬੜੀ ਬਕਬਕੀ ਹੋ ਜੂਗੀ, ਉਹਦਾ ਤਾਂ ਕੋਈ ਸਵਾਦ ਹੀ ਨਹੀਂ ਰਹਿਣਾ ਕਿ ਜੇ ਮੇਰੇ 'ਚ ਕੁਝ ਖੁਸ਼ੀ, ਕਮੀ, ਹਾਸਾ, ਮਜ਼ਾਕ, ਰੋਣਾ, ਹੋਰ ਜਿਹੜੀਆਂ ਸਾਡੀਆਂ ਇਮੋਸ਼ਨਸ ਨੇ ਇਨ ਬਿਟਵੀਨ, ਹਾਰ ਨੂੰ ਹਾਰ ਨਾ ਮੰਨ ਕੇ ਅਗਲੇ ਕਦਮ ਵਧਾਉਣ ਦੇ ਵੱਲ ਉਸ ਨੂੰ ਇੱਕ ਦਿਸ਼ਾ ਸਮਝਣਾ, ਉਸ ਤੋਂ ਇੱਕ ਸਿੱਖਿਆ ਲੈਣਾ ਕਿ ਮੈਂ ਆਪਣੇ ਆਪ ਨੂੰ ਬੈਟਰ ਕਰਨਾ, ਉਹ ਤਾਂ ਫਿਰ ਜ਼ਿੰਦਗੀ ਦਾ ਸਵਾਦ ਹੀ ਜਿਹੜਾ ਮੈਨੂੰ ਲੱਗਦਾ ਕਿ ਚਲਾ ਜਾਏਗਾ ਜੇ ਇਹ ਸਾਰੇ ਰੈਸਿਪੀ ਦੇ ਇੰਗਰੀਡੀਐਂਟ ਨਾ ਹੋਣ ਤਾਂ। ਦਵਿੰਦਰ ਮਾਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਟੂਡੀਓ ਦੇ ਵਿੱਚ। ਥੈਂਕ ਯੂ ਸੋ ਮਚ ਗੁਰਵਿੰਦਰ। ਸੋ ਦਵਿੰਦਰ ਮਾਨ ਜੀ ਨੇ 55 ਸਾਲ ਦੀ ਉਮਰ ਦੇ ਵਿੱਚ ਆਪਣੀ ਛੋਟੀ ਬੇਟੀ ਦੇ ਨਾਲ ਮਿਲ ਕੇ ਤੇ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਦੀ ਸ਼ੁਰੂਆਤ ਕੀਤੀ, ਸਹੇਲੀ ਫਾਊਂਡੇਸ਼ਨ ਦੀ, ਅਤੇ ਤੁਸੀਂ ਇੱਕ ਆਪਣਾ ਬਲੌਗ ਵੀ ਸ਼ੁਰੂ ਕੀਤਾ ਫੈਬੂਲਸ 55 ਤੇ ਇਸ 'ਤੇ ਤੁਸੀਂ ਆਪਣੇ ਵਿਚਾਰ ਸਾਂਝੇ ਕਰਦੇ ਹੋ। ਤੇ ਮੈਨੂੰ ਅੱਜ ਇਹ ਜਾਣ ਕੇ ਬੜਾ ਮਾਣ ਮਹਿਸੂਸ ਹੋਇਆ ਕਿ ਤੁਸੀਂ 55 ਸਾਲ ਦੀ ਉਮਰ ਦੇ ਵਿੱਚ ਹੀ ਫੈਸਲਾ ਕੀਤਾ ਕਿ ਹੁਣ ਕੁਝ ਤਬਦੀਲੀ ਲਿਆਂਦੀ ਜਾਵੇ। ਤਾਂ ਉਸੇ ਸਮੇਂ ਤੁਸੀਂ ਆਪਣਾ ਜਿਹੜਾ ਕਦਮ ਹੈ ਉਹ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਵੀ ਰੱਖਿਆ। ਇਸ ਦੇ ਨਾਲ ਨਾਲ ਤੁਸੀਂ ਜੇ ਸ਼ੈਟੀ ਸਰਟੀਫਿਕੇਸ਼ਨ ਸਕੂਲ ਤੋਂ ਲਾਈਫ ਕੋਚ ਦਾ ਸਰਟੀਫਿਕੇਟ ਵੀ ਹਾਸਲ ਕੀਤਾ ਤੇ ਤੁਸੀਂ ਆਪਣੇ ਬਲੌਗਸ ਦੇ ਜ਼ਰੀਏ ਲੋਕਾਂ ਨੂੰ, ਹੋਰਨਾਂ ਨੂੰ, ਯੰਗ ਔਰਤਾਂ ਨੂੰ, ਬੱਚੀਆਂ ਨੂੰ ਅਤੇ ਮਿਡਲ ਏਜ ਲੇਡੀਜ਼ ਨੂੰ ਜਾਂ ਹਰ ਉਮਰ ਵਰਗ ਦੀ ਔਰਤ ਜੇ ਕਹਿ ਲਈਏ ਤਾਂ ਤੁਸੀਂ ਆਪਣੇ ਵਿਚਾਰਾਂ ਦੇ ਜ਼ਰੀਏ ਉਹਨਾਂ ਨੂੰ ਇੱਕ ਨਵੀਂ ਉਡਾਨ ਦਿੰਦੇ ਹੋ ਜੀ। ਸੋ ਥੈਂਕ ਯੂ ਸੋ ਮਚ ਦਵਿੰਦਰ ਜੀ, ਅੱਜ ਤੁਹਾਡੇ ਸਮੇਂ ਦੇ ਲਈ, ਸਾਡਾ ਸਾਥ ਦੇਣ ਦੇ ਲਈ। ਅਤੇ ਤੁਹਾਡੇ ਤੋਂ ਮੈਂ ਜਾਣਨਾ ਚਾਹਾਂਗੀ ਕਿ ਪਹਿਲਾਂ ਤਾਂ ਮੈਨੂੰ ਤੁਸੀਂ ਇਹ ਦੱਸੋ ਕਿ ਲਿਮਿਟਿੰਗ ਬਿਲੀਫਸ, ਜਦੋਂ ਅਸੀਂ ਗੱਲ ਕਰਦੇ ਹਾਂ ਆਪਣੇ ਬਿਲੀਫਸ ਨੂੰ ਲਿਮਿਟ ਕਰਨ ਦਾ ਮਤਲਬ ਕੀ ਹੈ? ਓਕੇ, ਸੋ ਇਹ ਤੋਂ ਪਹਿਲਾਂ ਕਿ ਆਪਾਂ ਲਿਮਿਟਿੰਗ ਬਿਲੀਫਸ ਦੀ ਗੱਲ ਕਰੀਏ, ਆਈ ਥਿੰਕ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਲਾਈਫ ਦੇ ਵਿੱਚ ਜੋ ਸਾਡੀਆਂ ਬਿਲੀਫਸ ਨੇ our beliefs create our reality. ਸੋ ਜੋ ਸਾਡਾ ਵਿਸ਼ਵਾਸ ਹੈ, ਜੋ ਸਾਡਾ ਭਰੋਸਾ ਆਪਣੇ ਆਪ ਬਾਰੇ, ਆਪਣੇ ਰਿਸ਼ਤਿਆਂ ਬਾਰੇ, ਆਪਣੀ ਜ਼ਿੰਦਗੀ ਬਾਰੇ ਜਾਂ ਇਸ ਦੁਨੀਆ ਬਾਰੇ ਜੋ ਅਸੀਂ ਸੋਚਦੇ ਹਾਂ ਉਹੀ ਸਾਡੀ ਲਾਈਫ ਦੇ ਵਿੱਚ ਸਾਡੇ ਅੱਗੇ ਅਨਫੋਲਡ ਹੁੰਦਾ। ਸੋ ਹੈਵਿੰਗ ਸੈਡ ਦੈਟ, ਜਿਹੜੀਆਂ ਬਿਲੀਫਸ ਨੇ ਉਹ ਦੋ ਤਰ੍ਹਾਂ ਦੀਆਂ ਹੋ ਸਕਦੀਆਂ ਨੇ। ਇੱਕ ਜਿਨ੍ਹਾਂ ਨੂੰ ਜਿਵੇਂ ਤੁਸੀਂ ਦੱਸਿਆ ਲਿਮਿਟਿੰਗ ਬਿਲੀਫ ਜੀ, ਤੇ ਦੂਸਰੀਆਂ ਹੋ ਸਕਦੀਆਂ ਨੇ ਇੰਪਾਵਰਿੰਗ ਬਿਲੀਫਸ ਜੀ। ਸੋ ਹਰ ਇਨਸਾਨ ਦੋਨੋਂ ਤਰ੍ਹਾਂ ਦੀਆਂ ਬਿਲੀਫਸ ਰੱਖਦਾ ਆਪਣੇ ਅੰਦਰ, ਪਰ ਨੈਚੁਰਲੀ ਹਿਊਮਨ ਬੀਇੰਗਸ ਆਰ ਮੋਰ ਇਨਕਲਾਈਨਡ ਟੂਵਰਡਸ ਨੈਗੇਟਿਵ ਬਾਇਸ। ਜਿਹੜੀਆਂ ਨੈਗੇਟਿਵ ਗੱਲਾਂ ਨੇ, ਲਿਮਿਟਿੰਗ ਗੱਲਾਂ ਨੇ, ਉਹ ਸਾਡੇ 'ਤੇ ਜ਼ਿਆਦਾ ਭਾਰੂ ਹੁੰਦੀਆਂ ਨੇ ਜੀ। ਸੋ ਇਸ ਕਰਕੇ ਜਿਹੜੀਆਂ ਲਿਮਿਟਿੰਗ ਬਿਲੀਫਸ ਨੇ ਇਹ ਸਾਨੂੰ ਆਪਣਾ ਪੋਟੈਂਸ਼ੀਅਲ, ਐਸ ਹਿਊਮਨ ਬੀਇੰਗਸ ਵੀ ਹੈਵ ਹਿਊਜ ਪੋਟੈਂਸ਼ੀਅਲ ਜੀ, ਪਰ ਇਹਨਾਂ ਕਰਕੇ ਅਸੀਂ ਆਪਣੇ ਪੋਟੈਂਸ਼ੀਅਲ ਨੂੰ ਦੱਬੀ ਰੱਖਦੇ ਹਾਂ। ਅਸੀਂ ਉੱਥੇ ਹੀ ਖੜੇ ਰਹਿੰਦੇ ਹਾਂ ਜਿੱਥੇ ਅਸੀਂ ਇਹ ਲਿਮਿਟਿੰਗ ਬਿਲੀਫਸ ਸਿੱਖੀਆਂ ਹੁੰਦੀਆਂ ਨੇ ਤੇ ਅਸੀਂ ਕਦੇ ਵੀ ਉੱਥੋਂ ਕਦਮ ਅੱਗੇ ਨਹੀਂ ਰੱਖਦੇ ਬਿਕਾਜ਼ ਆਫ ਦੀਜ਼ ਲਿਮਿਟਿੰਗ ਬਿਲੀਫਸ ਜੀ। ਸੋ ਇਟਸ ਵੈਰੀ ਇੰਪੋਰਟੈਂਟ ਕਿ ਸਾਨੂੰ ਹਰ ਇੱਕ ਦੀਆਂ ਆਪਣੀਆਂ ਆਪਣੀਆਂ ਲਿਮਿਟਿੰਗ ਬਿਲੀਫਸ ਹੁੰਦੀਆਂ, ਡਿਪੈਂਡਿੰਗ ਔਨ ਕਿ ਸਾਡੇ ਸਰਕਮਸਟੈਂਸਿਸ ਕੀ ਸੀ, ਸਾਡੀ ਸਟੋਰੀ ਕੀ ਸੀ, ਸਾਡੇ ਐਕਸਪੀਰੀਅੰਸਿਸ ਕੀ ਸੀ। ਸੋ ਆਈ ਥਿੰਕ ਦ ਫਰਸਟ ਐਂਡ ਫੋਰਮੋਸਟ ਥਿੰਗ ਇਜ਼ ਕਿ ਸਾਨੂੰ ਆਪਣੇ ਆਪ ਬਾਰੇ ਇਹ ਜਾਣਕਾਰੀ ਹੋਵੇ ਕਿ ਸਾਡੀਆਂ ਕੀ ਲਿਮਿਟਿੰਗ ਬਿਲੀਫਸ ਨੇ। ਅਕਸਰ ਦਵਿੰਦਰ ਜੀ
ਅਸੀਂ ਨਾ ਆਪਣੇ ਆਪ ਲਈ ਇੱਕ ਧਾਰਨਾ ਪੈਦਾ ਕਰ ਰਹੇ ਹਾਂ, ਮੈਂ ਤਾਂ ਸਕੀਇੰਗ ਸਿੱਖ ਹੀ ਨਹੀਂ ਸਕਦੀ, ਮੇਰੇ ਤੋਂ ਤਾਂ ਪੈਰਾਗਲਾਈਡਿੰਗ ਨਹੀਂ ਹੋਣੀ, ਮੈਂ ਤਾਂ ਸਕਾਈ ਡਾਈਵਿੰਗ ਕਰ ਹੀ ਨਹੀਂ ਸਕਦੀ, ਮੇਰੀ ਉਮਰ ਹੋ ਗਈ ਹੈ 35 ਸਾਲ ਜਾਂ 35 ਸਾਲ ਤੋਂ ਉੱਪਰ, ਹੁਣ ਕਿੱਥੇ, ਹੁਣ ਮੈਨੂੰ ਸੋਚਣਾ ਚਾਹੀਦਾ ਹੈ ਕਿ ਮੈਂ ਆਪਣੀ ਰਿਟਾਇਰਮੈਂਟ ਦੀ ਪਲੈਨਿੰਗ ਕਰ ਲਵਾਂ, ਹੁਣ ਮੈਨੂੰ ਚਾਹੀਦਾ ਕਿ ਮੈਂ ਇੱਕ ਇਹੋ ਜਿਹੀ ਜੌਬ ਲੱਭਾਂ ਜਿੱਥੇ ਸਟੇਬਿਲਿਟੀ ਹੋਵੇ, ਨਵਾਂ ਨਹੀਂ ਮੇਰੇ ਕੋਲੋਂ ਕੁਝ ਕੀਤਾ ਜਾਣਾ। ਸੋ ਉਹ ਜਿਹੀ ਸੋਚ ਜਦੋਂ ਮਨ ਦੇ ਵਿੱਚ ਆਵੇ ਤਾਂ ਉਸ ਸੋਚ ਨੂੰ ਕਾਬੂ ਕਿਵੇਂ ਕਰੀਏ, ਉਸ ਸੋਚ ਨੂੰ ਕਿਵੇਂ ਅਸੀਂ ਬੰਨ ਕੇ ਤੇ ਆਪਣੀ ਜਿਹੜੀ ਪਰਵਾਜ਼ ਹੈ, ਆਪਣੀ ਜਿਹੜੀ ਉਡਾਨ ਹੈ, ਉੱਚੀ ਉਡਾਰੀ ਕਿਵੇਂ ਮਾਰੀਏ। ਸੋ ਇਹ ਜਿਹੜੀਆਂ ਲਿਮਿਟਿੰਗ ਬਿਲੀਵਸ ਨੇ, ਇਹ ਸਭ ਤੋਂ ਪਹਿਲਾਂ ਤਾਂ ਸਾਡੇ 'ਚ ਨਾ ਸਬਕੌਂਸ਼ੀਅਸਲੀ ਆ ਜਾਂਦੀਆਂ ਨੇ। ਕਹਿੰਦੇ ਨੇ ਕਿ ਆਲਮੋਸਟ 7 ਸਾਲ ਦੀ ਉਮਰ ਤੱਕ ਜਿਹੜੇ ਬੱਚੇ ਨੇ ਉਹ ਆਲਰੇਡੀ ਉਹਨਾਂ ਦੀਆਂ ਸਬਕੌਂਸ਼ੀਅਸ ਮੀਨਿੰਗ ਕਿ ਉਹ ਜਾਣ-ਬੁੱਝ ਕੇ ਨਹੀਂ ਆਪਣੇ ਅੰਦਰ ਉਹ ਵਿਸ਼ਵਾਸ ਪੈਦਾ ਕਰਦੇ, ਪਰ ਉਹਨਾਂ ਦੀ ਇਨਵਾਇਰਮੈਂਟ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਕੀ ਦੱਸਦੇ ਨੇ, ਉਹਨਾਂ ਦਾ ਆਲਾ ਦੁਆਲਾ ਉਹਨਾਂ ਨੂੰ ਕੀ ਸਿਖਾਉਂਦਾ, ਉਹਦੇ ਨਾਲ ਉਹਨਾਂ ਦੇ ਅੰਦਰ ਇਹ ਸਬਕੌਂਸ਼ੀਅਸ ਬਿਲੀਵਸ ਪੈਦਾ ਹੋ ਜਾਂਦੀਆਂ ਨੇ ਜੀ। ਸੋ ਆਈ ਥਿੰਕ ਸਭ ਤੋਂ ਪਹਿਲੀ ਗੱਲ, ਸੋ ਅਸੀਂ ਕੀ ਕਰਦੇ ਹਾਂ ਕਿ ਹੁਣ ਸਾਡੇ ਕੋਲ ਇੱਕ ਸੈਟ ਆਫ ਬਿਲੀਵਸ ਆ ਗਿਆ, ਸਬਕੌਂਸ਼ੀਅਸ ਬਿਲੀਵਸ। ਉਹਦੇ ਤੋਂ ਬਾਅਦ ਸਾਨੂੰ ਲਾਈਫ ਨੇ ਕਿਸ ਤਰ੍ਹਾਂ ਦੇ ਐਕਸਪੀਰੀਅੰਸਿਸ ਦਿੱਤੇ, ਉਹਦੇ ਨਾਲ ਵੀ ਸਾਡੀਆਂ ਸਰਟਨ ਬਿਲੀਵਸ ਸਾਡੇ ਅੰਦਰ ਪੈਦਾ ਹੁੰਦੀਆਂ ਨੇ। ਸੋ ਅਸੀਂ ਫਰਜ਼ ਕਰੋ ਅਸੀਂ 20 ਸਾਲ ਦੇ 25 ਸਾਲ ਦੇ ਹੈਗੇ ਹਾਂ, ਤਾਂ ਅਸੀਂ ਕਹਿੰਦੇ ਹਾਂ ਅਸੀਂ ਬੜਾ ਕੁਛ ਲਾਈਫ 'ਚ ਸਿੱਖ ਲਿਆ ਅਤੇ ਆਹ ਮੇਰੀਆਂ ਬਿਲੀਵਸ ਨੇ, ਮੈਂ ਤਾਂ ਜਿਵੇਂ ਤੁਸੀਂ ਕਿਹਾ ਮੈਂ ਆਹ ਨਹੀਂ ਕਰ ਸਕਦੀ, ਮੈਂ ਉਹ ਨਹੀਂ ਕਰ ਸਕਦੀ, ਆਹ ਕਲਚਰਲੀ ਲੇਡੀਜ਼ ਨਹੀਂ ਕਰਦੀਆਂ ਹੁੰਦੀਆਂ, ਆਹ ਮੇਰੇ ਪੇਰੈਂਟਸ ਕਹਿੰਦੇ ਸੀ ਕੁੜੀਆਂ ਨਹੀਂ ਕਰਦੀਆਂ ਹੁੰਦੀਆਂ, ਸੋ ਅਸੀਂ ਨਹੀਂ ਕਰਦੇ। ਸੋ ਮੈਂ ਇਹ ਕਹੂੰਗੀ ਆਪਾਂ ਆਪਣੇ ਮਾਂ-ਬਾਪ ਨੂੰ ਜਾਂ ਆਪਣੀ ਇਨਵਾਇਰਮੈਂਟ ਨੂੰ ਜਾਂ ਆਪਣੀ ਲਾਈਫ ਨੂੰ ਵੀ ਬਲੇਮ ਨਹੀਂ ਕਰ ਸਕਦੇ, ਕਿਉਂਕਿ ਜਦੋਂ ਅਸੀਂ ਐਡਲਟ ਬਣ ਜਾਂਦੇ ਹਾਂ, ਜਿਵੇਂ ਅਸੀਂ ਡਰਾਈਵਿੰਗ ਲਾਇਸੈਂਸ ਲੈਂਦੇ ਹਾਂ, ਅਸੀਂ ਕਹਿੰਦੇ ਹਾਂ ਜੀ ਹੁਣ ਡਰਾਈਵਿੰਗ ਲਾਇਸੈਂਸ ਇਹ ਬੱਚੇ ਨੂੰ ਦੇ ਦਿਓ, ਇਹਦੀ ਉਮਰ ਆ ਹੋ ਗਈ। ਉਸੇ ਤਰ੍ਹਾਂ ਜਦੋਂ ਅਸੀਂ ਐਡਲਟ ਬਣਦੇ ਹਾਂ, ਸਾਡਾ ਆਪਣੇ ਆਪ ਲਈ ਇਹ ਫਰਜ਼ ਬਣ ਜਾਂਦਾ ਕਿ ਅਸੀਂ ਆਪਣੇ ਆਪ ਨੂੰ ਟਾਈਮ ਦੇਈਏ ਅਤੇ ਅਸੀਂ ਸੋਚੀਏ ਕਿ ਸਾਡਾ ਬਿਲੀਫ ਸਿਸਟਮ ਕੀ ਆ, ਉਹ ਕੀ ਗੱਲਾਂ ਨੇ ਜਿਹੜੇ 'ਤੇ ਵਿਸ਼ਵਾਸ ਕਰਕੇ ਅਸੀਂ ਆਪਣੀ ਲਾਈਫ ਦੇ ਵਿੱਚ ਵਿਚਰ ਰਹੇ ਹਾਂ ਜੀ। ਕੀ ਉਹ ਸੱਚੀਆਂ ਨੇ? ਕੀ ਇਹ ਸੱਚ ਹੈ ਕਿ ਜੇ ਮੈਂ 25, 30, 35, 40 ਸਾਲ ਦੀ ਹੋ ਗਈ ਅਤੇ ਜਿਵੇਂ ਤੁਸੀਂ ਕਿਹਾ ਮੈਂ ਤਾਂ ਸਕੀਇੰਗ ਨਹੀਂ ਕਰ ਸਕਦੀ, ਕੀ ਇਹ ਸੱਚ ਹੈ? ਜਾਂ ਕੀ ਉਸ ਉਮਰ ਦੇ ਵਿੱਚ ਜੇ ਤੁਹਾਨੂੰ ਉਸ ਚੀਜ਼ 'ਚੋਂ ਇੰਨੀ ਖੁਸ਼ੀ ਮਿਲਦੀ ਹੈ ਤਾਂ ਤੁਸੀਂ ਜਾ ਕੇ ਸਕੀਇੰਗ ਲੈਸਨਸ ਲੈ ਸਕਦੇ ਹੋ ਅਤੇ ਤੁਸੀਂ ਸਿੱਖ ਸਕਦੇ ਹੋ ਜੀ। ਸੋ ਸਾਡੀ ਸਭ ਤੋਂ ਪਹਿਲਾਂ ਆਪਣੇ ਆਪ ਲਈ ਇਹ ਜ਼ਿੰਮੇਵਾਰੀ ਹੈ ਕਿ ਅਸੀਂ ਟਾਈਮ ਕੱਢੀਏ, ਅਸੀਂ ਦੇਖੀਏ ਕਿ ਕੀ ਸਿਸਟਮ ਹੈ ਸਾਡਾ, ਕੀ ਬਿਲੀਫ ਸਿਸਟਮ ਹੈ। Is it a limiting belief system? Yes. Is it an empowering belief system? ਬਿਲਕੁਲ। So the first step is self-awareness. ਜਦੋਂ ਆਪਾਂ ਸੈਲਫ ਅਵੇਅਰਨੈਸ ਦੀ ਗੱਲ ਕੀਤੀ, ਇਸ ਦੇ ਨਾਲ ਹੀ ਮਨ ਦੇ ਵਿੱਚ ਇੱਕ ਹੋਰ ਵਿਚਾਰ ਆਉਂਦਾ ਕਿ ਜੋ ਮੈਂ ਹੁਣ ਕਰ ਰਹੀ ਹਾਂ, ਕੀ ਮੈਂ ਆਪਣੇ ਆਪ ਨੂੰ ਆਪਣੇ ਇੱਕ ਕੰਫਰਟ ਜ਼ੋਨ ਦੇ ਵਿੱਚ, ਇੱਕ ਕਕੂਨ ਦੇ ਵਿੱਚ ਬੰਦ ਕਰ ਲਿਆ ਕਿ ਜੋ ਕੁਛ ਹੈ ਇੰਨਾ ਹੀ ਹੈ, ਬਹੁਤ ਵਧੀਆ ਹੈ, ਇਸ ਤੋਂ ਬਾਅਦ ਤਾਂ ਮੈਨੂੰ ਚਾਹੀਦਾ ਹੀ ਨਹੀਂ, ਕਿ ਕੀ ਲਾਈਫ ਤੋਂ ਹੋਰ ਐਕਸਪੈਕਟ ਨਾ ਕਰਨਾ, ਕੰਫਰਟ ਜ਼ੋਨ ਦੇ ਵਿੱਚ ਰਹਿਣਾ ਅਤੇ ਉਹ ਕੰਫਰਟ ਜ਼ੋਨ ਦੇ ਵਿੱਚ ਰਹਿ ਕੇ ਆਪਣੀ ਤਰੱਕੀ ਬਾਰੇ ਨਾ ਸੋਚਣਾ, ਆਪਣੀ ਸਫਲਤਾ ਬਾਰੇ ਨਾ ਸੋਚਣਾ, ਕਰੀਅਰ ਚੇਂਜ ਨਾ ਕਰ ਸਕਣਾ, ਨਵੇਂ ਫਰੈਂਡਸ ਨਾ ਬਣਾ ਸਕਣਾ, ਨਵੀਂ ਸੁਸਾਇਟੀ ਦਾ ਹਿੱਸਾ ਨਾ ਬਣ ਸਕਣਾ। ਕਈ ਲੋਕ ਨੇ ਉਹ ਐਂਟੀ ਸੋਸ਼ਲ ਹੋ ਜਾਂਦੇ ਨੇ, ਉਹ ਕਹਿੰਦੇ ਨੇ ਕਿ ਭਾਈ ਮੈਂ ਤਾਂ ਕਿਤੇ ਜਾਊਂਗੀ ਤਾਂ ਮੇਰੇ ਵੀ ਮੂੰਹ ਦੇ ਵਿੱਚੋਂ ਕੋਈ ਗਲਤ ਗੱਲ ਨਾ ਨਿਕਲ ਜਾਏ, ਮੇਰੀ ਗੱਲ ਦਾ ਕਿਸੇ ਨੂੰ ਗੁੱਸਾ ਨਾ ਲੱਗ ਜਾਏ। ਸੋ ਮੇਰਾ ਕੰਫਰਟ ਜ਼ੋਨ ਤਾਂ ਹੈਗਾ ਕਿ ਵੀਕਐਂਡ 'ਤੇ ਮੈਂ ਸਿਰਫ ਘਰ ਰਹਾਂਗਾ ਜਾਂ ਰਹਾਂਗੀ, ਅਸੀਂ ਕਲੀਨ ਅਪ ਕਰਾਂਗੇ, ਇੱਕ ਮੂਵੀ ਦੇਖਾਂਗੇ, ਉਸ ਤੋਂ ਬਾਅਦ ਸੋ ਜਾਵਾਂਗੇ, ਨੈਪ ਲਵਾਂਗੇ। ਦੇਰ ਇਜ਼ ਨੋ ਆਊਟਡੋਰ ਐਕਟੀਵਿਟੀ। ਅਸੀਂ ਹਾਈਕਿੰਗ ਤੋਂ ਡਰਦੇ ਹਾਂ, ਅਸੀਂ ਲੋਕਾਂ ਦੇ ਨਾਲ ਬੈਠ ਕੇ ਕੌਫੀ ਪੀਣ ਤੋਂ ਡਰਦੇ ਹਾਂ, ਭਾਈ ਮੇਰੇ ਮੂੰਹ 'ਚੋਂ ਕੋਈ ਗੱਲ ਨਾ ਨਿਕਲ ਜਾਏ, ਕੋਈ ਮੈਨੂੰ ਮਾੜਾ ਨਾ ਕਹਿ ਦੇ। ਸੋ ਕੰਫਰਟ ਜ਼ੋਨ ਜਿਹੜਾ, ਉਹ ਜਿਹੜੀ ਇੱਕ ਸ਼ੈੱਲ ਅਸੀਂ ਆਪਣੇ ਦੁਆਲੇ ਕ੍ਰੀਏਟ ਕਰਦੇ ਹਾਂ, ਉਹਨੂੰ ਕਿਵੇਂ ਤੋੜ ਸਕਦੇ ਹਾਂ? ਉਹਨੂੰ ਇਸ ਰੀਅਲਾਈਜ਼ੇਸ਼ਨ ਦੇ ਨਾਲ, ਸੋ ਫਸਟ ਆਫ ਆਲ ਜਿਹੜਾ ਸਾਡਾ ਕੰਫਰਟ ਹੈ, ਜਿਵੇਂ ਤੁਸੀਂ ਕਹਿੰਦੇ ਹੋ, ਅਸੀਂ ਉਹਨੂੰ ਬੜੀ ਖੁਸ਼ੀ ਦੇ ਨਾਲ ਨਾ ਆਪਣੇ ਦਿਲ ਨਾਲ ਲਾ ਲੈਂਦੇ ਹਾਂ ਜੀ ਕਿ ਲਾਈਫ ਤਾਂ ਆਈ ਹੈ। ਹਾਂਜੀ, ਪਰ ਲਾਈਫ ਆਫਰਸ ਅ ਲੋਟ ਮੋਰ ਦੈਨ ਦੈਟ। ਇੱਕ ਕੁਕੀ ਕਟਰ ਲਾਈਫ ਅਸੀਂ ਉਹਨੂੰ ਕਵਾਂਗੇ, ਅਸੀਂ ਕ੍ਰੀਏਟ ਕਰ ਲੈਂਦੇ ਹਾਂ ਆਪਣੇ ਆਪ ਲਈ ਕਿ ਸਵੇਰੇ ਉੱਠੇ, ਸੋ ਜਿਹੜੀ ਉਹ ਰੂਟੀਨ ਨੂੰ ਅਸੀਂ ਦੇਖੀਏ ਤਾਂ ਉਹ ਇੱਕ ਬੜੀ ਓਰਡੀਨਰੀ ਰੂਟੀਨ ਬਣ ਕੇ ਰਹਿ ਜਾਂਦੀ ਹੈ। ਅਤੇ ਕਈ ਵਾਰੀ ਦਵਿੰਦਰ ਜੀ ਅਸੀਂ ਨਾ ਆਪਣੀ ਰੂਟੀਨ ਨੂੰ ਤੋੜਨ ਤੋਂ ਬੜਾ ਡਰਦੇ ਹਾਂ ਕਿ ਜੇ ਮੈਂ ਅੱਜ 5 ਵਜੇ ਦੀ ਬਜਾਏ 5:30 ਉੱਠੀ, ਪਤਾ ਨਹੀਂ ਦੁਨੀਆ 'ਚ ਕੀ ਹੋ ਜਾਊਗਾ।
ਸੋ ਆਈ ਬਿਲੀਵ ਉਹ ਵੀ ਇਜ਼ ਇਟ ਪਾਰਟ ਆਫ ਆਰ ਕੰਫਰਟ ਜ਼ੋਨ? Absolutely, absolutely. So everything that we desire, ਜੋ ਸਾਡੇ ਸੁਪਨੇ ਨੇ, ਜੋ ਸਾਡੀਆਂ ਉਮੀਦਾਂ ਨੇ, ਉਹ ਸਾਡੀ ਕੰਫਰਟ ਜ਼ੋਨ ਤੋਂ ਬਾਹਰ ਹੀ ਸਾਨੂੰ ਮਿਲਦੀਆਂ ਨੇ। ਯੈਸ। ਹੋ ਸਕਦਾ ਅਸੀਂ ਆਪਣੇ ਆਪ ਨੂੰ ਸਵੇਰੇ ਉੱਠ ਕੇ ਫੋਰ ਐਗਜ਼ਾਮਪਲ ਜਿਹੜੀ ਮੇਰੇ ਖਿਆਲ ਐਗਜ਼ਾਮਪਲ ਮੋਸਟ ਲੇਡੀਜ਼ ਨੂੰ ਵੀ ਸਮਝ ਆ ਜਾਊਗੀ, ਵੀ ਆਲਵੇਜ਼ ਲੁੱਕ ਐਟ ਆਰਸੈਲਵਸ ਐਂਡ ਸੇ ਗੋਸ਼ ਮੇਰਾ 20 ਪਾਊਂਡ ਭਾਰ ਵੱਧਦਾ, ਮੇਰਾ 10 ਪਾਊਂਡ ਭਾਰ ਵੱਧਦਾ। ਸੋ ਹਰ ਰੋਜ਼ ਜਦੋਂ ਅਸੀਂ ਆਪਣੇ ਆਪ ਨੂੰ ਦੇਖਦੇ ਹਾਂ, ਅਸੀਂ ਉਹੀ ਰੈਪੀਟੇਟਿਵ ਡਾਇਲੋਗ ਰਿਪੀਟ ਕਰਦੇ ਹਾਂ। ਤੇ ਇਹ ਨੋਨ ਫੈਕਟ ਹੈ ਕਿ ਜਿਹੜੇ ਨਾਰਮਲ ਹਿਊਮਨ ਬੀਇੰਗਸ ਨੇ ਇੱਕ ਦਿਨ 'ਚ 60,000 ਥਾਟਸ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦੇ ਨੇ। 60,000 Wow. and 90% of those thoughts are negative and repetitive. Amazing. ਸੋ ਜੋ ਮੈਂ ਕੱਲ ਸੋਚਿਆ ਸੀ ਉਹੀ ਅੱਜ ਮੈਂ ਸੋਚ ਰਹੀ ਹਾਂ। ਮੇਬੀ ਉਹਨੂੰ ਡਿਫਰੈਂਟ ਢੰਗ ਨਾਲ, ਡਿਫਰੈਂਟ ਵਰਡਸ ਨਾਲ ਮੈਂ ਸੋਚ ਲਿਆ। ਮੇਬੀ ਕੱਲ ਮੈਂ ਕਹਿੰਦੀ ਸੀ ਉਹ ਮੈਂ ਮੇਰੇ ਪੇਟ ਤੇ ਭਾਰ ਵੱਧਦਾ, ਅੱਜ ਮੈਂ ਕਹਿੰਦੀ ਹਾਂ ਉਹ ਮੇਰੀ ਚਿੰਨ ਵੀ ਭਾਰੀ ਲੱਗਦੀ ਹੈ, ਬਟ ਦ ਥਾਟ ਇਜ਼ ਦ ਸੇਮ। ਜੀ। ਸੋ ਉਸ ਥਾਟ ਦੇ ਵਿੱਚ ਅਸੀਂ ਫਸੇ ਰਹਿੰਦੇ ਹਾਂ। ਤੇ ਜੇ ਅਸੀਂ ਉਹਨੂੰ ਚੇਂਜ ਕਰਨਾ ਤਾਂ ਸਾਨੂੰ ਕੁਛ ਨਾ ਕੁਛ ਆਪਣੀ ਰੂਟੀਨ ਦਾ, ਆਪਣੀ ਨੋਰਮਲ ਡੇਲੀ ਲਾਈਫ ਦਾ ਚੇਂਜ ਕਰਨਾ ਪਊ। ਸਾਨੂੰ ਆਪਣੀ ਕੰਫਰਟ 'ਚੋਂ ਬਾਹਰ ਨਿਕਲਣਾ ਪਊ। ਸਾਨੂੰ ਵਾਕਿੰਗ ਸ਼ੂਜ਼ ਖਰੀਦਣੇ ਪੈਣਗੇ, ਸਾਨੂੰ ਉਹ ਪਾਉਣੇ ਪੈਣਗੇ, ਸਾਨੂੰ ਡੋਰ ਤੋਂ ਬਾਹਰ ਸਟੈਪ ਕਰਨਾ ਪਊ। ਮੌਸਮ ਠੰਡਾ ਹੋਵੇ, ਮੀਂਹ ਪੈ ਰਿਹਾ ਹੋਵੇ, ਸਨੋ ਪੈ ਰਹੀ ਹੋਵੇ, ਧੁੱਪ ਹੋਵੇ, ਸਾਨੂੰ ਆਪਣਾ ਕੰਫਰਟ ਛੱਡ ਕੇ ਉਸ ਪਾਸੇ ਨੂੰ ਚੱਲਣਾ ਪਊ ਜੋ ਸਾਡੇ ਦਿਲ ਦੇ ਅੰਦਰ ਹੈ, ਜੋ ਹੈ ਕਿ ਜੇ ਮੇਰਾ ਭਾਰ 10-15 ਪਾਊਂਡ ਘੱਟ ਜੇ, ਆਈ ਵੁੱਡ ਫੀਲ ਬੈਟਰ। ਕਿ ਅਸੀਂ ਜਿਹੜੇ ਬਿਲੀਫਸ ਜਿਹੜੇ ਅਸੀਂ ਆਪਣੇ ਲਿਮਿਟ ਕਰ ਲੈਂਦੇ ਹਾਂ, ਆਪਣੀ ਸੋਚ ਨੂੰ, ਆਪਣੇ ਵਿਚਾਰਾਂ ਨੂੰ, ਉਹਨਾਂ ਨੂੰ ਇੱਕ ਖੂਟੇ ਨਾਲ ਬੰਨ੍ਹ ਕੇ ਰੱਖ ਲੈਂਦੇ ਹਾਂ ਕਿ ਇਹਦੇ ਵਿੱਚ ਚਾਈਲਡਹੁੱਡ ਵੈਲਿਊਜ਼ ਜਿਹੜੀਆਂ ਨੇ, ਸਾਡੀ ਅਪਬ੍ਰਿੰਗਿੰਗ ਹੈ, ਜਾਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਆਇਆ ਮਾਨਸਿਕ ਦਬਾਅ ਜਾਂ ਕੋਈ ਤਣਾਅ, ਜਾਂ ਫਿਰ ਕਿਸੇ ਦੇ ਨਾਲ ਸਾਡੀ ਬਚਪਨ ਦੇ ਵਿੱਚ ਇਹੋ ਜਿਹੀ ਗੱਲਬਾਤ, ਜਾਂ ਸਾਡਾ ਆਲਾ ਦੁਆਲਾ, ਜਾਂ ਸਾਡੇ ਘਰ ਦਾ ਮਾਹੌਲ, ਇਹਦਾ ਕਿੰਨਾ ਕੁ ਪ੍ਰਭਾਵ ਹੁੰਦਾ ਸਾਡੇ ਬਿਲੀਫਸ ਨੂੰ ਇੱਕ ਖੂੰਜੇ ਲਗਾ ਕੇ ਰੱਖਣ ਦੇ ਵਿੱਚ, ਜਾਂ ਇਹਨਾਂ ਨੂੰ ਇੱਕ ਖਾਨੇ ਦੇ ਵਿੱਚ ਬੰਦ ਕਰਨ ਦੇ ਵਿੱਚ, ਜਾਂ ਇੱਕ ਕਕੂਨ ਦੇ ਵਿੱਚ ਬੰਦ ਕਰ ਦੇਣਾ? ਦੇਖੋ, ਇਹਨਾਂ ਦਾ ਬਹੁਤ ਹੀ ਵੱਡਾ ਹਿੱਸਾ ਸਾਡੀ ਸੋਚ, ਸਾਡੇ ਵਿਸ਼ਵਾਸ ਤੇ ਸਾਡੇ ਯਕੀਨ ਦੇ ਉੱਤੇ। ਜੀ। ਕਿਉਂਕਿ ਜਿਵੇਂ ਆਪਾਂ ਪਹਿਲਾਂ ਕਹਿ ਰਹੇ ਸੀ ਕਿ ਬਚਪਨ ਦੇ ਵਿੱਚ ਉਹ ਸਬਕੌਂਸ਼ੀਅਸਲੀ ਸਾਡੇ ਮਾਈਂਡ 'ਚ ਆ ਜਾਂਦੀਆਂ ਨੇ। ਸਬਕੌਂਸ਼ੀਅਸਲੀ ਮੀਨਸ ਕਿ ਸਾਨੂੰ ਉਸ ਚੀਜ਼ ਦਾ ਅਹਿਸਾਸ ਵੀ ਨਹੀਂ ਹੁੰਦਾ ਕਿ ਅਸੀਂ ਇਸ ਤਰ੍ਹਾਂ ਸੋਚਦੇ ਹਾਂ। ਉਹ ਚੀਜ਼ਾਂ ਸਾਨੂੰ ਇੰਨੀ ਅਟੱਲ ਸੱਚਾਈ ਲੱਗਣ ਲੱਗ ਜਾਂਦੀਆਂ ਨੇ ਕਿ ਅਸੀਂ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਕਰਦੇ ਜਾਈਦਾ। ਇਟ ਬਿਕਮਸ ਅ ਹੈਬਿਟ। ਹੈਬਿਟ ਉਹੀ ਹੁੰਦੀ ਹੈ ਜੋ ਅਸੀਂ ਬਿਨਾਂ ਸੋਚੇ, ਬਿਨਾਂ ਸਮਝੇ, ਅਨਕੌਂਸ਼ੀਅਸਲੀ ਉਹਦੇ ਮੁਤਾਬਿਕ ਜਿਉਂਦੇ ਜਾਈਏ। ਸੋ ਬਚਪਨ ਦੀਆਂ ਜਿਹੜੀਆਂ ਸਾਡੇ ਨਾਲ ਬੀਤੀਆਂ ਗੱਲਾਂ, ਜਾਂ ਜਿਹੜੀਆਂ ਸਾਨੂੰ ਦੱਸੀਆਂ ਗਈਆਂ, ਜੋ ਅਸੀਂ ਸੁਣੀਆਂ, ਉਹ ਸਾਡੀ ਸਬਕੌਂਸ਼ੀਅਸ ਦਾ ਹਿੱਸਾ ਬਣ ਗਈਆਂ। ਉਹਦੇ ਤੋਂ ਬਾਅਦ, ਲਾਈਕ ਵੀ ਸੈਡ, ਲਾਈਫ ਹੈਪਨਸ ਐਂਡ ਲਾਈਫ, ਦੈਟਸ ਵਾਟ ਲਾਈਫ ਇਜ਼। ਉਹਦੇ ਵਿੱਚ ਅਪਸ ਐਂਡ ਡਾਊਨਸ, ਫੇਲੀਅਰਸ, ਹਰ ਚੀਜ਼ ਉਹਦੇ ਵਿੱਚ ਆਉਂਦੀ ਹੈ। ਤੇ ਉਹਦੇ ਵਿੱਚ ਇਹ ਜ਼ਰੂਰੀ ਹੋ ਜਾਂਦਾ ਕਿ ਅਸੀਂ ਲਾਈਫ ਤੋਂ, ਇਹ ਸਾਨੂੰ ਇਹ ਵੀ ਇੱਕ ਲਿਮਿਟਿੰਗ ਬਿਲੀਫ ਹੈ ਕਿ ਲਾਈਫ ਸਾਡੇ ਲਈ ਹਮੇਸ਼ਾ ਹੀ ਬਹੁਤ ਵਧੀਆ ਹੋਵੇ। ਲਾਈਫ ਸਾਡੇ ਲਈ ਹਮੇਸ਼ਾ ਹੀ ਖੁਸ਼ੀਆਂ ਲੈ ਕੇ ਆਵੇ। ਤੇ ਜਦੋਂ ਖੁਸ਼ੀ ਨਹੀਂ ਆਉਂਦੀ, ਜਦੋਂ ਕੋਈ ਅਫਸੋਸ, ਦੁੱਖ ਦੀ ਗੱਲ ਹੁੰਦੀ ਹੈ ਸਾਡੇ ਨਾਲ, ਜਾਂ ਕੋਈ ਸੈਟਬੈਕ ਹੁੰਦਾ, ਅਸੀਂ ਕਹਿੰਦੇ ਓਹ ਇਹ ਤਾਂ ਮੇਰੇ ਨਾਲ ਬਹੁਤ ਮਾੜਾ ਹੋ ਗਿਆ, ਮੇਰੇ ਨਾਲ ਕਿਉਂ ਇਸ ਤਰ੍ਹਾਂ ਹੋਇਆ। ਸੋ ਉਹ ਵੀ ਸਾਡੀ ਲਿਮਿਟਿੰਗ ਬਿਲੀਫ ਬਣ ਜਾਂਦੀ ਹੈ। ਜੇ ਲਾਈਫ ਦੇ ਵਿੱਚ 2-3 ਵਾਰੀ ਕੋਈ ਇਹੋ ਜਿਹੀ ਗੱਲ ਹੋ ਗਈ, ਅਸੀਂ ਕਹਿੰਦੇ ਹਾਂ ਮੇਰੀ ਤਾਂ ਜ਼ਿੰਦਗੀ ਇਸ ਤਰ੍ਹਾਂ ਦੀ, ਮੇਰੀ ਕਿਸਮਤ ਹੀ ਮਾੜੀ ਹੈ। Those are the biggest limiting beliefs. So ਇਹ ਜਾਣਨਾ, ਇਹ ਆਪਣੇ ਆਪ ਨੂੰ ਇਹ ਚੀਜ਼ ਦਾ ਅਹਿਸਾਸ ਕਰਾਉਣਾ ਕਿ ਲਾਈਫ ਸਾਨੂੰ ਦੁੱਖ ਨਹੀਂ ਦਿੰਦੀ, ਲਾਈਫ ਸਾਡੇ ਅਗੇਂਸਟ ਨਹੀਂ ਹੈ। ਲਾਈਫ ਹੈਪਨਸ ਫੋਰ ਅਸ। ਯੈਸ, ਫੋਰ ਅਸ ਮੀਨਿੰਗ ਕਿ ਸਾਨੂੰ ਸਟਰਗਲਸ ਤੇ ਚੈਲੰਜਸ ਆਉਂਦੀਆਂ ਨੇ। ਜੇ ਲਾਈਫ 'ਚ ਸਟਰਗਲ ਤੇ ਚੈਲੰਜਸ ਨਾ ਹੋਣ, ਆਈ ਡੋਂਟ ਨੋ ਇਫ ਯੂ ਰਿਮੈਂਬਰ, ਉਹ ਇੱਕ ਮੂਵੀ ਸੀਗੀ ਮਾਧੁਰੀ ਦੀਕਸ਼ਿਤ ਦੀ, ਜੀ, ਹਮ ਆਪਕੇ ਹੈਂ ਕੌਣ। ਜੀ। ਉਸ ਤੋਂ ਪਹਿਲਾਂ ਬੜੀਆਂ ਮੂਵੀਜ਼ ਬਣਦੀਆਂ ਸੀ, ਅਪਸ ਐਂਡ ਡਾਊਨਸ, ਲੜਾਈ ਝਗੜਾ। ਉਹ ਪਹਿਲੀ ਮੂਵੀ ਸੀ ਬੜੇ ਸਾਲਾਂ ਬਾਅਦ, ਜਿਹਦੇ ਵਿੱਚ ਤੁਸੀਂ ਪਹਿਲੇ 2.5 hours ਬੈਠੇ ਰਹਿੰਦੇ ਹੋ। ਤੇ ਆਈ ਥਿੰਕ ਦਿਸ ਵਾਜ਼ ਦ ਕੰਸੈਂਸਸ ਕਿ ਇਹਦੇ 'ਚ ਕਲਾਈਮੈਕਸ ਕੀ ਹੈ। ਹਾਂਜੀ,
ਉਹ ਮੂਵੀ ਹਾਸਾ ਗੀਤ ਸੰਗੀਤ ਜ਼ਿੰਦਗੀ ਗੁਲਜ਼ਾਰ ਹੈ ਟਾਈਪ ਚੱਲੀ ਜਾ ਰਹੀ ਹੈ, ਮਤਲਬ ਉਹਦੇ 'ਚ ਹੋਏਗਾ ਕੀ? ਹਾਂ, ਤੇ ਫਿਰ ਐਟ ਦੀ ਐਂਡ ਹਾਫ ਐਨ ਆਵਰ towards the end ਉਹਦੀ ਸਿਸਟਰ ਡਿੱਗ ਜਾਂਦੀ ਹੈ and you're like, oh, okay, you feel satisfied that there's a climax. Something happened. So that is life. If life was continuously happy, joyous, which we all hope it is, then life would become boring. We wouldn't grow. We would just take it for granted. Ita ei hunda. We would not appreciate life. So what life we have to understand is that it is meant for us to learn and grow. So jo maada sade naal hunda hai, ਜੇ ਪਰਮਾਤਮਾ ਨੇ ਸਾਡੇ ਨਾਲ ਮਾੜਾ ਕਰਨ ਦੀਆਂ ਸਿਚੁਏਸ਼ਨਸ ਦਿੱਤੀਆਂ ਤਾਂ ਸਾਡੇ ਅੰਦਰ ਸ਼ਕਤੀ ਦਿੱਤੀ ਹੈ, ਰੈਜ਼ਿਲੀਅੰਸ ਦਿੱਤੀ ਹੈ ਕਿ ਅਸੀਂ ਹਰ ਪ੍ਰੋਬਲਮ ਦਾ ਹੱਲ ਕਰ ਸਕੀਏ, ਅਸੀਂ ਹਰ ਪ੍ਰੋਬਲਮ ਦੇ ਵਿੱਚੋਂ ਨਿਕਲ ਸਕੀਏ। ਸੋ ਹੁਣ ਨਿਕਲ ਅਸੀਂ ਸਾਰੇ ਚਾਹੁੰਦੇ ਹਾਂ, ਪਰ ਜਦੋਂ ਅਸੀਂ ਉਹ ਪ੍ਰੋਬਲਮ ਚੋਂ ਨਿਕਲ ਗਏ ਤਾਂ ਅਸੀਂ ਕਿਸ ਪਰਸਪੈਕਟਿਵ ਦੇ ਨਾਲ ਉਹਦੇ ਤੋਂ ਅੱਗੇ ਚੱਲੇ। ਕਿ ਅਸੀਂ ਮੁੜ ਕੇ ਦੇਖਿਆ ਤੇ ਅਸੀਂ ਕਿਹਾ, ਓ ਗੋਸ਼, ਉਹ ਤਾਂ ਬਹੁਤ ਡਿਫਿਕਲਟ ਸੀ, ਮੈਂ ਅੱਗੇ ਤੋਂ ਮੁੜ ਕੇ ਇਹ ਕਦੇ ਨਹੀਂ ਕਰਨਾ। ਭਾਵੇਂ ਨਿੱਕੀ ਜੀ ਗੱਲ ਕਹਿ ਲਓ, ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਾਹਰ ਨਹੀਂ ਨਿਕਲਦੇ ਕਿ ਮੇਰੀ ਗੱਲ ਕਿਸੇ ਨੂੰ ਮਾੜੀ ਨਾ ਲੱਗ ਜੇ। ਸੋ ਛੋਟੀ ਜੀ ਗੱਲ ਮੇ ਬੀ ਤੁਹਾਡੀ ਦੋਸਤੀ ਕਿਸੇ ਇਹੋ ਜਿਹੇ ਇਨਸਾਨ ਨਾਲ ਹੋਈ ਜਿਹੜਾ ਗੱਲਾਂ ਨੂੰ ਸੈਂਸਿਟਿਵਲੀ ਆਪਣੇ ਹਾਰਟ ਨੂੰ ਲੈਂਦਾ ਸੀ, ਜਾਂ ਉਹਦੇ ਆਪਣੇ ਕੋਈ ਟ੍ਰਿਗਰ ਸੀ ਲਾਈਫ 'ਤੇ ਕਿ ਤੁਸੀਂ ਕੁਛ ਕਿਹਾ ਪਰ ਤੁਹਾਡੇ ਕਹਿਣ ਤੋਂ ਪਹਿਲਾਂ ਉਹਦਾ ਅੰਦਰ ਬੜਾ ਭਰਿਆ ਪੀਤਿਆ ਸੀ ਬਾਕੀ ਐਕਸਪੀਰੀਅੰਸਿਸ ਦੇ ਨਾਲ, ਕਿ ਉਹ ਤੁਹਾਡੇ ਨਾਲ ਗੁੱਸੇ ਹੋ ਗਿਆ, ਉਹਨੇ ਤੁਹਾਨੂੰ ਕੁਛ ਬੋਲਤਾ। ਸੋ ਹੁਣ ਤੁਸੀਂ ਕਿਹਾ ਵੀ ਮੂਵਿੰਗ ਫੋਰਵਰਡ, ਹਿਊਮਨ ਬੀਇੰਗਸ ਆਰ ਨਾਟ ਵਰਥ ਇਟ, ਮੈਥੋਂ ਤਾਂ ਕੁਛ ਨਾ ਕੁਛ ਕਿਹਾ ਜਾਂਦਾ, ਮੈਂ ਤਾਂ ਮਿਲਣਾ ਹੀ ਛੱਡ ਦੇਣਾ। ਸੋ ਦੈਟ ਇਜ਼ ਦ ਪਰਸਪੈਕਟਿਵ ਯੂ ਆਰ ਟੇਕਿੰਗ। ਔਨ ਦੀ ਅਦਰ ਹੈਂਡ, ਕੀ ਤੁਸੀਂ ਮੁੜ ਕੇ ਦੇਖੋ ਕਿ ਆਹ ਮੇਰੇ ਨਾਲ ਹੋਇਆ, ਇਹਦੇ ਵਿੱਚ ਮੈਂ ਕੀ ਪਾਰਟ ਪਲੇ ਕੀਤਾ, ਦੂਸਰੇ ਪਰਸਨ ਨੇ ਕੀ ਉਹ ਮੇ ਬੀ ਉਸ ਵੇਲੇ ਠੀਕ ਮੂਡ 'ਚ ਨਹੀਂ ਸੀ, ਮੇ ਬੀ ਉਹਦੇ ਦਿਮਾਗ 'ਤੇ ਜਾਂ ਉਹਦੀ ਲਾਈਫ 'ਚ ਕੋਈ ਹੋਰ ਸਮਾਂ ਚੱਲ ਰਿਹਾ ਸੀ ਜਿਹੜਾ ਵਧੀਆ ਨਹੀਂ ਸੀ, ਪਰ ਮੇਰੀ ਗੱਲ ਨੇ ਉਹਨੂੰ ਟ੍ਰਿਗਰ ਕਰਤਾ। ਤੇ ਮੇ ਬੀ ਹਰ ਇੱਕ ਬੰਦਾ ਇਸ ਤਰ੍ਹਾਂ ਨਹੀਂ ਲਊਗਾ ਮੇਰੀ ਗੱਲ ਨੂੰ। ਸੋ ਮੇ ਬੀ ਮੂਵਿੰਗ ਫੋਰਵਰਡ, ਪਰ ਸ਼ਾਇਦ ਮੇਰੇ ਕਹਿਣ ਦਾ ਢੰਗ ਵੀ ਥੋੜ੍ਹਾ ਡਿਫਰੈਂਟ ਹੋ ਸਕਦਾ ਸੀ। ਸੋ ਹੁਣ ਅਸੀਂ ਉਹ ਸਾਰੇ ਐਕਸਪੀਰੀਅੰਸ ਨੂੰ ਆਪਣੇ ਆਪ ਨੂੰ ਟਾਈਮ ਦੇ ਕੇ ਅਸੀਂ ਉਹਨੂੰ ਐਨਾਲਾਈਜ਼ ਕੀਤਾ ਕਿ ਹਾਂ, ਸੋ ਜੇ ਇਹ ਮੇਰੇ ਨਾਲ ਹੋਇਆ, ਆਹ ਕਾਰਨ ਸੀ, ਇਹਦੇ 'ਚ ਮੇਰੀ ਰਿਸਪੋਂਸਿਬਿਲਿਟੀ ਆ ਸੀ, ਮੈਂ ਇਹਨੂੰ ਇਸ ਤਰ੍ਹਾਂ ਵੀ ਕਰ ਸਕਦੀ ਸੀ। ਸੋ ਹੁਣ ਜਦੋਂ ਮੈਂ ਅੱਗੇ ਤੋਂ ਵਿਚਰਨਾ ਲੋਕਾਂ ਨਾਲ, ਤਾਂ I'm going to be more aware, because as they say, everybody's fighting their own battle. So I can be compassionate, I can be more kind. Maybe that's something I learned from that. So ਅੱਗੇ ਤੋਂ ਜਦੋਂ ਮੈਂ ਨਵੇਂ ਰਿਸ਼ਤੇ ਬਣਾਉਣੇ ਆ, ਮੈਂ ਨਵੇਂ ਫਰੈਂਡਸ ਬਣਾਉਣੇ ਆ, then I pledge that I will come from a place of love, care and compassion. And I'll be a little bit more mindful ਕਿ ਮੈਂ ਕੋਈ ਗੱਲ ਇੱਕਦਮ ਹੀ ਨਾ ਕਹਿਦਾ, ਮੈਂ ਥੋੜ੍ਹਾ ਜਿਹਾ ਉਹਦਾ ਮੂਡ ਜਾਂ ਉਹਦੀ ਜਿਹੜੀ ਸਿਚੁਏਸ਼ਨ ਆ ਉਹਨੂੰ ਜੱਜ ਕਰਕੇ ਗੱਲ ਕਹਾਂ। ਵੈਲ ਸੈਡ। ਦਵਿੰਦਰ ਜੀ, ਇੱਕ ਮੇਰੇ ਮਨ 'ਚ ਹੋਰ ਵਿਚਾਰ ਆਇਆ ਜਦੋਂ ਆਪਾਂ ਗੱਲ ਕਰ ਰਹੇ ਸੀ ਨਾ, ਵੀ ਅਸੀਂ ਸੋਚ ਲੈਂਦੇ ਕਿ ਇਹ ਤਾਂ ਮੇਰੇ ਨਾਲ ਹੋਣਾ ਹੀ ਸੀ, ਇਟ ਵਾਜ਼ ਮੈਂਟ ਟੂ ਬੀ, ਪਰਮਾਤਮਾ ਨੇ ਮੇਰੇ ਨਾਲ ਇੱਦਾਂ ਹੀ ਕਰਨਾ ਸੀ। ਸੋ ਅਸੀਂ ਆਪਣੇ ਆਪ ਨੂੰ ਨਾ ਇੱਕ ਵਿਕਟਿਮ ਫਿਗਰ ਬਣਾ ਲੈਂਦੇ ਹਾਂ ਕਿ ਮੈਂ ਤਾਂ ਹੈ ਹੀ ਵਿਚਾਰੀ, ਜਾਂ ਮੈਂ ਤਾਂ ਹੈ ਹੀ ਵਿਚਾਰਾ, ਮੇਰੇ ਨਾਲ ਤਾਂ ਸਾਰੀ ਜ਼ਿੰਦਗੀ ਇਹੀ ਕੁਛ ਹੋਣਾ। ਕੀ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੋ ਸਕਦਾ ਕਿ ਬਚਪਨ ਤੋਂ ਹੀ ਇੱਕ ਬੱਚੇ ਨੂੰ ਘਰ ਦੇ ਵਿੱਚ ਇਹ ਕਿਹਾ ਜਾਂਦਾ ਹੈ, ਕਈ ਵਾਰੀ ਇਹ ਵੀ ਦੇਖਿਆ ਗਿਆ, 2 ਸਿਬਲਿੰਗਸ ਹੁੰਦੇ ਆ ਤੇ ਉਹਨਾਂ ਦੇ ਵਿੱਚ ਕੰਪੈਰੀਜ਼ਨ ਕੀਤਾ ਜਾਂਦਾ ਹੈ, ਇਹ ਜਿਹੜੀ ਵੱਡੀ ਕੁੜੀ ਹੈ ਨਾ, ਇਹ ਤਾਂ ਜੀ ਸਾਡੀ ਕੁੜੀ 골ਡ ਮੈਡਲਿਸਟ ਹੈ, ਇਹ ਤਾਂ ਪੜ੍ਹਾਈ ਦੇ ਵਿੱਚ ਵੀ ਵਧੀਆ ਹੈ, ਇਹ ਤਾਂ ਖਾਣਾ ਬਣਾਉਣ 'ਚ ਵੀ ਵਧੀਆ ਹੈ, ਪਰ ਜਿਹੜਾ ਸਾਡਾ ਮੁੰਡਾ ਹੈ ਨਾ, ਕੋਟ ਐਂਡ ਕੋਟ, ਇਹ ਤਾਂ ਨਿਕੰਮਾ ਹੈ, ਇਹ ਤਾਂ ਪੜ੍ਹਾਈ 'ਚ ਵਧੀਆ ਨਹੀਂ ਹੈਗਾ। ਪਰ ਉਹਦੀਆਂ ਜਿਹੜੀਆਂ ਬਾਕੀ ਕੁਆਲਿਟੀਜ਼ ਹੈ, ਕਿ ਉਹ ਬੱਚਾ ਸਪੋਰਟਸ ਦੇ ਵਿੱਚ ਕਿੰਨਾ ਵਧੀਆ, ਉਹ ਘਰ ਦੇ ਵਿੱਚ ਬਾਕੀ ਪਰਿਵਾਰ ਦੇ ਨਾਲ ਵਿਚਰਦਾ ਕਿੰਨਾ ਵਧੀਆ, ਉਹਦੀ ਸੋਸ਼ਲ ਲਾਈਫ ਕਿੰਨੀ ਵਧੀਆ। ਅਸੀਂ ਸਿਰਫ ਇੱਕ ਉਹਦੇ ਐਕੈਡੈਮਿਕ ਲੈਵਲ ਨੂੰ ਹੀ ਨਾ ਨਿਸ਼ਾਨਾ ਬਣਾ ਕੇ ਪੜ੍ਹਾਈ ਦੇ ਵਿੱਚ ਨਲਾਇਕ ਹੈ, ਇਹਨੇ ਜ਼ਿੰਦਗੀ 'ਚ ਕੁਛ ਨਹੀਂ ਕਰਨਾ। ਕਿ ਇਹ ਵੀ ਇੱਕ ਕਾਰਨ ਹੋ ਸਕਦਾ ਕਿ ਉਹ ਬੱਚਾ ਜਦੋਂ ਵੱਡਾ ਹੁੰਦਾ ਉਹ ਆਪਣੇ ਆਪ ਨੂੰ ਆਪ ਹੀ ਵਿਚਾਰਾ ਕਹਿਣ ਲੱਗ ਜਾਂਦਾ ਹੈ। Is it possible? Oh, it is 100% possible. It is 100% true. Also, ਜਦੋਂ ਅਸੀਂ ਇਹ ਕਰਦੇ ਹਾਂ, ਅਸੀਂ ਸਿਰਫ ਜਿਹੜੇ ਬੱਚੇ ਨੂੰ ਨਿਕੰਮਾ ਕਹਿ ਰਹੇ ਹਾਂ
ਉਹਨੂੰ ਵਿਕਟਮ ਬਣਾ ਰਹੇ ਹਾਂ ਜੀ। ਪਰ ਜਿਹੜੇ ਬੱਚੇ ਨੂੰ ਅਸੀਂ ਕੰਸਿਸਟੈਂਟਲੀ ਪ੍ਰੇਜ਼ ਕਰ ਰਹੇ ਹਾਂ ਉਹਦੇ ਲਈ ਅਸੀਂ ਐਕਸਪੈਕਟੇਸ਼ਨ ਇੰਨੀ ਹਾਈ ਕਰ ਰਹੇ ਹਾਂ ਕਿ ਸਮਟਾਈਮਸ ਉਹਨੂੰ ਲੱਗਦਾ ਕਿ ਮੇਰੇ ਪੇਰੈਂਟਸ ਤਾਂ ਮੈਨੂੰ ਬਹੁਤ ਹੀ ਵਧੀਆ ਸਮਝਦੇ ਆ ਜੀ। ਪਰ ਮੈਂ ਤਾਂ ਇੰਨਾ ਵਧੀਆ ਹਾਂ ਨਹੀਂ। ਜੀ। ਉਹ ਵੀ ਉਹਦੀ ਲਿਮਿਟਿੰਗ ਬਲੀਫ ਬਣ ਸਕਦੀ ਹੈ ਦੈਟ ਆਈ ਐਮ ਨਾਟ ਗੋਇੰਗ ਟੂ ਬੀ ਏਬਲ ਟੂ ਲਿਵ ਅਪ ਟੂ ਦ ਐਕਸਪੈਕਟੇਸ਼ਨ। ਕਿਉਂਕਿ ਮੈਂ ਕੁਝ ਪਰਿਵਾਰਾਂ 'ਚ ਇਹ ਵੀ ਦੇਖਿਆ ਕਿ ਵੀ ਤੇਰਾ ਦੂਸਰੇ ਬੱਚੇ ਨਾਲੋਂ ਅੱਧਾ ਨੰਬਰ ਘੱਟ ਆ ਗਿਆ, ਯੈਸ ਸੋ ਇਹਦਾ ਮਤਲਬ ਕਿ ਤੇਰੇ ਲਈ ਤਾਂ ਦੁਨੀਆ ਖਤਮ ਹੋ ਗਈ। ਸੋ ਕਿ ਉਹ ਨੰਬਰ ਬੇਸਡ ਉਹ ਹੀਣ ਭਾਵਨਾ ਨੂੰ ਪੈਦਾ ਕਰਨਾ ਕਿ ਸਾਡੇ ਬਿਲੀਫਸ ਨੂੰ ਲਿਮਿਟ ਕਰਨ ਦੇ ਵਿੱਚ ਪੈਰੈਂਟਿੰਗ ਜਿਹੜੀ ਆ ਉਹ ਕਿੰਨਾ ਕੁ ਰੋਲ ਅਦਾ ਕਰਦੀ ਹੈ। ਦੇਖੋ ਬਹੁਤ ਹੀ ਵੱਡਾ ਰੋਲ ਹੈ, ਬਹੁਤ ਵੱਡਾ ਰੋਲ ਹੈ। ਪਰ ਅਸੀਂ ਆਪਣੀ ਲਾਈਫ ਜੋ ਸਾਨੂੰ ਪਰਮਾਤਮਾ ਨੇ ਦਿੱਤੀ ਹੈ, ਜੋ ਇੱਕ ਬਹੁਤ ਹੀ ਵੱਡੀ ਸਾਡੇ ਤੇ ਬਖਸ਼ਿਸ਼ ਹੈ ਜੀ। ਅਸੀਂ ਉਹ ਚਾਹੇ ਆਪਣੇ ਮਾਂ-ਬਾਪ ਨੂੰ, ਚਾਹੇ ਟੀਚਰਸ ਨੂੰ, ਚਾਹੇ ਕਲਚਰ ਨੂੰ ਬਲੇਮ ਕਰਕੇ ਅਸੀਂ ਉਸੇ ਪੈਟਰਨ 'ਚ ਉਹਦੇ ਬਹਾ 'ਚ ਬੈਠੇ ਤੁਰੇ ਜਾਈਏ ਤਾਂ ਅਸੀਂ ਵੀ ਓਨੇ ਹੀ ਰਿਸਪੌਂਸਿਬਲ ਹੋ ਗਏ। ਜੀ। ਤਾਂ ਹੀ ਮੈਂ ਕਹਿ ਰਹੀ ਸੀ ਕਿ ਜਦੋਂ ਅਸੀਂ ਕਹਿੰਦੇ ਇਹ ਬੱਚਾ ਹੁਣ 18 ਸਾਲ ਦਾ ਹੋ ਗਿਆ ਤੇ ਹੁਣ ਇਹਨੂੰ ਡਰਾਈਵਰਸ ਲਾਇਸੈਂਸ ਦੇ ਦਿਓ, ਆਈ ਥਿੰਕ ਕਿਸੇ ਨੂੰ ਐਡਲਟ ਕਹਿਣ ਤੋਂ ਪਹਿਲਾਂ ਸਾਨੂੰ ਇੱਕ ਮੈਂਡੇਟੋਰੀ ਸੈਲਫ ਅਵੇਅਰਨੈਸ ਕਲਾਸਿਸ ਲਾਉਣੀਆਂ ਚਾਹੀਦੀਆਂ ਨੇ ਜੀ। ਕਿ ਠੀਕ ਹੈ ਤੇਰੇ ਮਾਂ-ਬਾਪ ਨੇ ਤੈਨੂੰ ਇਸ ਤਰ੍ਹਾਂ ਟਰੀਟ ਕੀਤਾ ਔਰ ਆਈ ਥਿੰਕ ਇਹ ਵੀ 100% ਹੈ ਕਿ ਤੁਸੀਂ ਆਪਣੇ ਬੱਚੇ ਨੂੰ 100% ਐਫਰਟ ਦਿਓ ਵੀ ਮੈਂ ਇਹ ਬੱਚੇ ਨੂੰ ਨਾ ਪਰਫੈਕਸ਼ਨ ਵਾਂਗੂ ਪਾਲਣਾ। ਜੀ। ਤਾਂ ਵੀ ਉਹ ਬੱਚਾ ਕੋਈ ਨਾ ਕੋਈ ਚੀਜ਼ ਬਿਕਾਜ਼ ਇਟਸ ਨਾਟ what happens to us, it's also the perspective with which we understand what is happening to us. ਉਹ ਬੱਚਾ ਵੀ ਵੱਡਾ ਹੋ ਕੇ ਕਹੂਗਾ ਕਾਸ਼ ਮੇਰੀ ਮਾਮ ਹਮੇਸ਼ਾ ਹੀ ਮੇਰੇ 100% ਪੈਰਾਂ ਥੱਲੇ ਹੱਥ ਨਾ ਰੱਖਦੀ ਤਾਂ ਮੈਂ ਬਹੁਤ ਕੁਝ ਕਰ ਸਕਣਾ ਸੀ। ਜੀ ਬਿਲਕੁਲ। ਸੋ what I'm saying is ਵੀ ਹਰ ਇੱਕ ਦੇ ਨਾਲ ਹੁੰਦਾ ਕਿਸੇ ਦੇ ਪੇਰੈਂਟਸ ਔਰ ਪੇਰੈਂਟਸ ਅਗੇਨ ਵੀ ਕੈਂਟ ਬਲੇਮ them ਕਿਉਂਕਿ ਉਹਨਾਂ ਨੇ ਉਹ ਉਹੀ ਕਰਦੇ ਨੇ ਜੋ ਉਹਨਾਂ ਨੇ ਸਿੱਖਿਆ। ਜੀ। So that's why we say it's generational trauma. It's ancestral trauma. ਜੀ। ਮੇਰੇ ਦਾਦਾ ਦਾਦੀ ਨੇ ਮੇਰੇ ਪੇਰੈਂਟਸ ਨੂੰ ਕਿਵੇਂ ਟਰੀਟ ਕੀਤਾ। ਜੀ। Then if they weren't reading books, if they weren't aware, if they weren't open to other ideas, if they also stayed in those limiting beliefs, that's all they know. So that's what they're going to pass on to me. Yes. So somewhere, somebody has to break that cycle. Yes. And the way to break that cycle is to say, no, my limiting beliefs are not permanent. They are up to me to see what they are Yes. and how to break them and step over them. ਮੈਂ ਦਵਿੰਦਰ ਜੀ ਇਹ ਵੀ ਜਾਣਨਾ ਚਾਹਾਂਗੀ, ਲਿਮਿਟਿੰਗ ਬਿਲੀਫਸ ਦੇ ਵਿੱਚੋਂ ਅਸੀਂ ਨਿਕਲ ਗਏ, ਅਸੀਂ ਆਪਣੀਆਂ ਸੀਮਾਵਾਂ ਨੂੰ ਤੋੜ ਦਿੱਤਾ। ਉਹ ਜਿਹੜੀ ਕੱਚ ਦੀ ਦੀਵਾਰ ਸੀ, ਜਿਹੜਾ ਇੱਕ ਸਾਡੇ ਲਈ ਹਵਾ ਬਣਿਆ ਹੋਇਆ ਸੀ ਕਿ ਸ਼ਾਇਦ ਮੈਂ ਤਾਂ ਜੀ ਇਹ ਕੰਮ ਕਰਨਾ ਹੀ ਨਹੀਂ ਹੈ, ਮੈਂ ਕਰਨ ਦੇ ਯੋਗ ਹੀ ਨਹੀਂ ਹੈਗੀ, ਮੈਂ ਜੇ ਕੀਤਾ ਤਾਂ ਮੈਂ ਫੇਲ ਹੀ ਹੋਣਾ। ਚਾਹੇ ਉਹ ਕੁਕਿੰਗ ਹੈ, ਚਾਹੇ ਉਹ ਡਰਾਈਵਿੰਗ ਹੈ, ਚਾਹੇ ਉਹ ਹਵਾਈ ਜਹਾਜ਼ ਨੂੰ ਉਡਾਉਣ ਦਾ ਕੰਮ ਹੈ, ਚਾਹੇ ਸਕੂਟਰ ਚਲਾਉਣ ਦਾ ਕੰਮ ਹੈ, ਚਾਹੇ ਸਾਈਕਲ ਚਲਾਉਣ ਦਾ ਕੰਮ ਹੈ, ਚਾਹੇ ਇੱਕ ਵਾਕ 'ਤੇ ਜਾਣ ਦਾ ਕੰਮ ਹੈ, ਚਾਹੇ ਇੱਕ ਦੋਸਤ ਦੇ ਨਾਲ ਪੈਦਲ ਤੁਰ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਾਣ ਦਾ ਕੰਮ ਹੈ ਕਿ ਮੈਂ ਤਾਂ ਗੱਡੀ ਤੋਂ ਬਿਨਾਂ ਕਦੀ ਸਫ਼ਰ ਹੀ ਨਹੀਂ ਕੀਤਾ। ਜੇ ਮੈਂ ਕਾਰ 'ਚ ਨਹੀਂ ਬੈਠੀ ਤਾਂ ਮੇਰੇ ਕੋਲ ਤਾਂ ਸਫ਼ਰ ਹੋਣਾ ਹੀ ਨਹੀਂ ਹੈ, ਮੈਂ ਤਾਂ ਬੱਸ ਦੇ ਵਿੱਚ ਸਫ਼ਰ ਹੀ ਨਹੀਂ ਕਰਨਾ। ਅਸੀਂ ਉਹ ਸਾਰੀਆਂ ਜਿਹੜੀਆਂ ਲਿਮਿਟੇਸ਼ਨ ਸੀ ਉਹਨਾਂ ਨੂੰ ਅਸੀਂ ਪਿੱਛੇ ਛੱਡ ਦਿੱਤਾ। ਅਸੀਂ ਆਪਣੇ ਆਪ ਨੂੰ ਪਛਾਣ ਲਿਆ, ਅਸੀਂ ਸੈਲਫ ਰਿਅਲਾਈਜ਼ੇਸ਼ਨ ਕਰ ਲਈ ਕਿ ਹਾਂ ਮੈਂ ਅੱਗੇ ਵਧਣਾ। ਹੁਣ ਕੀ? ਸੈਲਫ ਅਵੇਅਰਨੈਸ। ਯੈਸ। ਸੋ ਇਹ ਜੋ ਤੁਸੀਂ ਕਿਹਾ, ਆਈ ਵਿਸ਼ ਕਿ ਇਹ ਇੰਨਾ ਸੌਖਾ ਹੋਵੇ। ਜੀ। ਜਿਹੜੀਆਂ ਸਾਡੀਆਂ ਲਿਮਿਟਿੰਗ ਬਿਲੀਫਸ ਨੇ ਉਹ ਸਾਡੀ ਹੋਂਦ ਦਾ ਇੰਨਾ ਗੂੜਾ ਹਿੱਸਾ ਬਣੀਆਂ ਹੁੰਦੀਆਂ ਨੇ ਅਤੇ ਉਹ ਅਸੀਂ ਇੰਨੇ ਅਨਕੌਂਸ਼ੀਅਸਲੀ ਉਹਨਾਂ ਦੇ ਗੁਲਾਮ ਹੋ ਜਾਂਦੇ ਹਾਂ ਜੀ। ਕਿ ਉਹਨੂੰ ਇੱਕਦਮ ਬਦਲਣਾ maybe next to I'm not going to say impossible because we are talking about limiting beliefs. Yes. But it takes time, it takes commitment, it takes courage, and it takes time. Gee. And that means lots of patience as Yes. well. So, ਸਾਡੇ 'ਚ awareness ਆ ਗਈ. First of all, say ਅਸੀਂ maybe ਅਸੀਂ grow up ਕੀਤੇ ਕਿ ਕੁੜੀਆਂ ਤਾਂ ਬਾਹਰ ਕੰਮ ਹੀ ਨਹੀਂ ਕਰਦੀਆਂ ਹੁੰਦੀਆਂ। ਸੋ ਅਸੀਂ ਜਾਂ ਜਿਵੇਂ ਤੁਸੀਂ ਕਿਹਾ ਕਿ ਮੈਂ ਤਾਂ ਜੇ ਕੁਛ ਵੀ ਕੀਤਾ ਤਾਂ ਮੈਥੋਂ ਤਾਂ ਗਲਤੀ ਹੋਣਾ ਕਿਉਂਕਿ ਤੁਹਾਡਾ ਕੌਨਫੀਡੈਂਸ ਕਦੇ ਬਣਿਆ ਹੀ ਨਹੀਂ।
ਸੋ ਉਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ, ਸਭ ਤੋਂ ਪਹਿਲਾਂ ਆਈ ਥਿੰਕ ਸਾਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਇੱਥੇ ਕੀ ਕਰ ਰਹੇ ਹਾਂ, ਜੀ ਇਹ ਜ਼ਿੰਦਗੀ ਸਾਡੀ ਕਾਹਦੇ ਲਈ ਹੈ। ਸੋ ਆਰ ਵੀ ਹੇਅਰ ਟੂ ਬੀ ਪਰਫੈਕਟ, ਕਿ ਮੈਂ ਜੋ ਵੀ ਕੰਮ ਕਰਾਂ ਮੈਂ ਤਾਂ ਬਿਲਕੁਲ ਪਰਫੈਕਟ ਕਰਾਂ। ਜੇ ਮੈਂ ਕੁਕਿੰਗ ਕਰਾਂ ਤਾਂ ਵਾਹ, ਮੇਰੀ ਕੁਕਿੰਗ ਸਾਰੇ ਕਹਿਣ ਸਾਰਿਆਂ ਤੋਂ ਵਧੀਆ। ਸੋ ਸਭ ਤੋਂ ਵੱਡੀ ਮਿਸਕਨਸੈਪਸ਼ਨ ਸਾਡੀ ਇਹ ਵੀ ਆ ਕਿ ਅਸੀਂ ਇਸ ਜ਼ਿੰਦਗੀ ਦੇ ਵਿੱਚ ਪਰਫੈਕਟ ਹੋਣਾ। ਟਰੂਥ ਇਜ਼ ਇਟ ਇਜ਼ ਪ੍ਰੋਗਰੈਸ ਓਵਰ ਪਰਫੈਕਸ਼ਨ। ਯੈਸ, ਅਸੀਂ ਸਟੈਪ ਬਾਈ ਸਟੈਪ, ਸੋ ਜੋ ਅਸੀਂ 20 ਸਾਲ ਦੇ ਸੀ, ਜੋ ਮੈਂ 20 ਸਾਲ ਦੀ ਸੀ ਤੇ ਜੋ ਮੈਂ ਅੱਜ ਹਾਂ, ਜੀ ਜੇ ਮੈਂ ਮੁੜ ਕੇ ਦੇਖਾਂ, ਜੇ ਮੈਂ ਉਹੀ 20 ਸਾਲ ਵਾਲੀਆਂ ਮੇਰੀਆਂ ਆਦਤਾਂ ਹੁੰਦੀਆਂ ਤਾਂ ਸ਼ਾਇਦ ਅੱਜ ਮੇਰੀ ਲਾਈਫ ਮੈਨੂੰ ਸਫੋਕੇਟ ਕਰ ਰਹੀ ਹੁੰਦੀ। ਜੀ ਸੋ ਜਿਹੜੀ ਥੋੜੀ ਥੋੜੀ ਡੇ ਬਾਈ ਡੇ ਤੁਹਾਡੀ ਗਰੋਥ ਹੈ, ਜੀ that is what gives meaning to life. ਯੈਸ, ਸੋ ਜਦੋਂ ਅਸੀਂ ਸੈਲਫ ਅਵੇਅਰਨੈਸ ਕਰ ਲੈਂਦੇ ਹਾਂ ਕਿ ਹਾਂ ਨਹੀਂ, ਇਹ ਮੇਰੀ ਬਲੀਫ ਸੀ ਕਿ ਮੈਥੋਂ ਗਲਤੀ ਹੋ ਜੂ, ਮੈਂ ਇਨਸਾਨ ਹਾਂ, ਇਨਸਾਨ ਗਲਤੀਆਂ ਕਰਦੇ ਨੇ। Now at the same time, when we're talking about awareness, how do we bring that awareness? Say ਜੇ ਤੁਹਾਡੇ ਬੱਚੇ ਤੋਂ ਛੋਟੀ ਜਿਹੀ ਗਲਤੀ ਹੋ ਗਈ, ਜੀ ਤੁਸੀਂ ਉਹਨੂੰ ਕਿਵੇਂ ਰਿਸਪੌਂਡ ਕਰਦੇ ਹੋ? ਯੈਸ, ਕੀ ਤੁਸੀਂ ਉਹਨੂੰ ਮਾੜਾ ਮਹਿਸੂਸ ਕਰਾਉਂਦੇ ਹੋ? ਮੈਂ ਤੈਨੂੰ ਪਹਿਲਾਂ ਦੱਸਿਆ ਸੀ ਇਹ ਗਲਾਸ ਤੇ ਤੋਂ ਟੁੱਟਣਾ ਹੀ ਸੀ, ਤੂੰ ਦੇਖਿਆ ਤਾਂ ਨਾ? ਤੋੜ ਕੇ ਛੱਡਣਾ ਸੀ। ਹਾਂ। ਮੈਨੂੰ ਤਾਂ ਪਤਾ ਹੀ ਸੀ ਹਾਂ। ਕਿ ਤੇਰੇ ਕੋਲੋਂ ਤਾਂ ਇਹ ਗਲਾਸ ਹੱਥ 'ਚ ਫੜਿਆ ਨਹੀਂ, ਤੂੰ ਤਾਂ ਤੋੜਿਆ ਨਹੀਂ, ਤੈਨੂੰ ਤਾਂ ਖਾਣ ਪੀਣ ਦੀ ਅਕਲ ਹੀ ਨਹੀਂ ਹੈਗੀ, Yes. ਤੈਨੂੰ ਤਾਂ ਇਹੀ ਨਹੀਂ ਪਤਾ ਕਿ ਕਿਸੇ ਦੇ ਨਾਲ ਬੈਠ ਕੇ ਖਾਣਾ ਕਿਵੇਂ ਹੈ, Yes. ਤੈਨੂੰ ਟੇਬਲ ਮੈਨਰ ਸਿਖਾ ਥੱਕ ਗਏ, ਤੈਨੂੰ ਤਾਂ ਅਕਲ ਹੀ ਨਹੀਂ ਆਈ। ਸੋ ਇਸ ਤਰ੍ਹਾਂ ਦੇ ਡਾਇਲੌਗ, ਮੈਨੂੰ ਲੱਗਦਾ ਵੀ ਬੱਚੇ ਦਾ ਮਨ ਉੱਥੇ ਹੀ ਬੈਠ ਜਾਂਦਾ। ਨਹੀਂ, ਦੇਖੋ ਇਸ ਸਿਚੁਏਸ਼ਨ 'ਚ ਜੇ ਇਹਨੂੰ ਐਨਾਲਾਈਜ਼ ਕਰੀਏ, ਦੋ ਗੱਲਾਂ ਹੋ ਰਹੀਆਂ ਨੇ। ਜੀ ਇੱਕ ਤਾਂ ਅਸੀਂ ਉਸ ਬੱਚੇ ਨੂੰ ਉਹੀ ਫੀਅਰਸ, ਉਹੀ ਲਿਮਿਟਿੰਗ ਬਿਲੀਵਸ ਪੈਸ ਔਨ ਕਰ ਰਹੇ ਹਾਂ, ਜੀ that generational trauma, ਜੀ। ਉਹਨੂੰ ਪੈਸ ਕਰਤਾ। ਪਰ ਜੇ ਅਸੀਂ ਆਪਣੇ ਬਿਹੇਵੀਅਰ ਨੂੰ ਅਬਜ਼ਰਵ ਕਰੀਏ, ਜੇ ਸਾਥੋਂ ਗਲਾਸ ਟੁੱਟ ਜੇ, Yes. ਉਹੀ ਡਾਇਲੌਗ ਅਸੀਂ ਆਪਣੇ ਆਪ ਲਈ ਬੋਲਦੇ ਹਾਂ। ਜੀ ਜੇ ਅਸੀਂ ਆਪਣੇ ਆਪ ਲਈ ਸਿੱਖ ਲਈਏ ਕਿ ਇਟਸ ਓਕੇ, ਕੱਚ ਦਾ ਗਲਾਸ ਹੀ ਸੀ, ਮੈਂ ਸਾਰਾ ਦਿਨ ਭਾਂਡੇ ਰੱਖਦੀ ਹਾਂ, ਅੱਜ ਇੱਕ ਗਲਾਸ ਇੱਕ ਵਾਰੀ ਟੁੱਟ ਗਿਆ, ਯੈਸ ਇਟਸ ਓਕੇ, ਆਮ ਹਿਊਮਨ, ਯੈਸ ਇਟ ਹੈਪਨਸ, ਯੈਸ let it go. That is self-awareness and that is self-acceptance. To say, so secondly we said ਕਿ ਅਸੀਂ ਇਸ ਦੁਨੀਆ ਤੇ ਆਏ ਕਿਉਂ ਆ? ਜੀ ਕੀ ਅਸੀਂ ਇਸ ਲਈ ਆਏ ਹਾਂ ਕਿ ਅਸੀਂ ਹਰੇਕ ਕੰਮ ਬਹੁਤ ਹੀ ਵਧੀਆ ਕਰੀਏ? ਜੇ ਸਾਰੇ ਹੀ ਆਪਾਂ ਜੋ ਇਨਸਾਨ ਇੱਥੇ ਜਿਉਂਦੇ ਹਾਂ ਕਿ ਅਸੀਂ ਸਾਰੇ ਕੰਮ ਬਹੁਤ ਵਧੀਆ ਕਰ ਸਕਦੇ ਹਾਂ? I don't think so. I think 8 billion people, each of us is unique. ਯੈਸ Each of us have our own gifts, our own strengths. We have been born to offer something to this world. ਜੀ And that something is unique to us. ਅਮੇਜ਼ਿੰਗ And in that self-awareness, we have to see what our strengths are. And you cannot say to me, it doesn't matter how deeply rooted those limiting beliefs are, ਯੈਸ that you have no strengths, that you have nothing to give to the world. You do, but it's a matter of sitting down and finding it. ਸੈਲਫ ਰਿਅਲਾਈਜ਼ੇਸ਼ਨ Oh, ho gaya, and we feel really good. Oh yeah, I found my strengths. Yeah. But now tell me, are you not human? Are you not going to have weaknesses? ਜੀ ਕਿ ਤੁਹਾਡੀ ਕੋਈ ਵੀ ਕਮਜ਼ੋਰੀ ਨਹੀਂ ਹੈ? I'm sorry, then you're not human. ਯੈਸ ਕਿਉਂਕਿ ਹਿਊਮਨ ਬੀਇੰਗ ਤਾਂ ਕੰਬੀਨੇਸ਼ਨ ਆ ਹਰ ਇੱਕ ਚੀਜ਼ ਦਾ। ਅਦਰਵਾਈਜ਼ ਤਾਂ ਲਾਈਫ ਹੀ ਬੜੀ ਲਾਈਫ ਦੀ ਜਿਹੜੀ ਰੈਸਪੀ ਹੈ ਉਹ ਬੜੀ ਬਲੈਂਡ ਹੋ ਜੂਗੀ, ਬੜੀ ਬਕਬਕੀ ਹੋ ਜੂਗੀ, ਉਹਦਾ ਤਾਂ ਕੋਈ ਸਵਾਦ ਹੀ ਨਹੀਂ ਰਹਿਣਾ। Yes. ਕਿ ਜੇ ਮੇਰੇ 'ਚ ਕੁਝ ਖੁਸ਼ੀ, ਗਮੀ, ਹਾਸਾ, ਮਜ਼ਾਕ, ਰੋਣਾ, ਹੋਰ ਜਿਹੜੀਆਂ ਸਾਡੀਆਂ ਇਮੋਸ਼ਨਸ ਨੇ ਇਨ ਬਿਟਵੀਨ, ਹਾਰ ਨੂੰ ਹਾਰ ਨਾ ਮੰਨ ਕੇ ਅਗਲੇ ਕਦਮ ਵਧਾਉਣ ਦੇ ਵੱਲ ਉਸ ਨੂੰ ਇੱਕ ਦਿਸ਼ਾ ਸਮਝਣਾ, ਉਸ ਤੋਂ ਇੱਕ ਸਿੱਖਿਆ ਲੈਣਾ ਕਿ ਮੈਂ ਆਪਣੇ ਆਪ ਨੂੰ ਬੈਟਰ ਕਰਨਾ, ਉਹ ਤਾਂ ਫਿਰ ਜ਼ਿੰਦਗੀ ਦਾ ਸਵਾਦ ਹੀ ਜਿਹੜਾ ਮੈਨੂੰ ਲੱਗਦਾ ਕਿ ਚਲਾ ਜਾਏਗਾ ਜੇ ਇਹ ਸਾਰੇ ਰੈਸਿਪੀ ਦੇ ਇੰਗਰੀਡੀਐਂਟ ਨਾ ਹੋਣ ਤਾਂ। Yes, then what do we get up for in the morning? ਯੈਸ ਬਿਲਕੁਲ। ਇਸ ਦੇ ਨਾਲ ਹੀ ਦਵਿੰਦਰ ਜੀ, ਮੈਂ ਤੁਹਾਡਾ ਬਲੌਗ ਦੇਖ ਰਹੀ ਸੀ ਤੇ ਤੁਸੀਂ ਉਹਦੇ ਤੇ ਲਿਖਿਆ ਸੀ ਕਿ ਡੇਟ ਵਿਦ ਯੋਰਸੈਲਫ। ਜਿਵੇਂ ਤੁਸੀਂ ਆਪਾਂ ਗੱਲਬਾਤ ਕਰ ਰਹੇ ਹਾਂ, ਲਿਮਿਟਿੰਗ ਬਿਲੀਵਸ ਬਾਰੇ ਗੱਲ ਕੀਤੀ, ਸੈਲਫ ਅਵੇਅਰਨੈਸ ਬਾਰੇ ਗੱਲ ਕੀਤੀ। ਡੇਟ ਵਿਦ ਯੋਰਸੈਲਫ, ਇਹ ਇਵੈਂਟ ਕੀ ਹੈ ਤੇ ਇਹਦੇ ਵਿੱਚ ਕਿਹੋ ਜਿਹੀ ਗੱਲਬਾਤ ਹੋਏਗੀ?
ਤੁਸੀਂ ਥੋੜੀ ਜੀ ਸਾਨੂੰ ਇਹਦੇ ਤੇ ਵੀ ਰੋਸ਼ਨੀ ਪਾਓ ਜੀ। Sure. So, like you said, I am a life coach. Yes. So, being life coach, that's what I work with clients to help them become self-aware. And then once they become self-aware, to make changes, to transform from within. And that, like we were saying, is a process that takes time and patience. So, ਹੁੰਦਾ ਕੀ ਹੈ ਮੈਂ ladies ਨਾਲ ਹੀ ਕੰਮ ਕਰਦੀ ਹਾਂ ਜੀ। ਤੇ ਅਕਸਰ I think 99.9% of the ladies when I talk to them, majority of those are from our culture, but not to say our culture alone. It happens in every culture. As women, we are people pleasers. Gee. We want to do the right thing. Yes. And we want to nurture, we want to serve. Yes. That's our innate nature. ਉਹਦੇ ਉੱਪਰ ਦੀ ਸਾਨੂੰ ਸਿਖਾਇਆ ਵੀ ਇਹੀ ਜਾਂਦਾ, ਸਾਡੀਆਂ ਮਾਵਾਂ ਵੀ, ਸਾਡੀਆਂ ਆਲੇ ਦੁਆਲੇ ਨਾਨੀ ਦਾਦੀ ਸਹੇਲੀਆਂ, everything points to that ਕਿ ਅਸੀਂ ਤਾਂ ਇੱਥੇ ਆਏ ਹਾਂ to serve everyone, which is great. It's a blessing to be a woman. ਪਰ ਹੁੰਦਾ ਕੀ ਹੈ ਕਿ ਇਹ ਸਾਰੀ ਪ੍ਰੋਸੈਸ ਦੇ ਵਿੱਚ ਇਹ ਸਾਡੇ ਤੇ ਇੰਨਾ ਭਾਰੂ ਹੋ ਜਾਂਦੀ ਆ ਕਿ ਅਸੀਂ ਆਪਣਾ ਆਪ ਭੁੱਲ ਜਾਂਦੇ ਹਾਂ ਅਸੀਂ ਕੌਣ ਹੈ। ਸੋ ਉਹਦੇ ਵਿੱਚ ਅਸੀਂ ਪਿਛਲੀ ਵਾਰੀ ਜੋ ਮੈਂ ਆਈ ਸੀ ਅਸੀਂ ਇਹ ਗੱਲ ਕਰ ਰਹੇ ਸੀ ਕਿ ਜਦੋਂ ਤੁਸੀਂ ਮਮ ਬਣ ਜਾਂਦੇ ਹੋ ਫਿਰ ਬੱਚੇ ਵੱਡੇ ਹੋ ਜਾਂਦੇ ਆ then you say okay who am I now, you have no identity. So date with yourself. Valentine's Day aa raha, we talk about love and we talk about, years ago it was all about romantic love, but I think ਅੱਜ ਕੱਲ ਇਸ ਚੀਜ਼ ਦਾ ਬਹੁਤ ਹੀ awareness hai ki love comes in every form. Yes. It can be love from one human to another, just loving humankind. That's true. So oda sab to jehda essential part hai oh hai self love. Yes. And so jo apan sariyan gallan kar rahe hain, they basically point to self love. Self love means ke assi apne aap bare self aware hoye, assi apne aap diyan strengths te weaknesses nu ਜਾਣੀਏ ਪਰ ਜਾਣ ਕੇ ਉਹਨਾਂ ਨੂੰ ਐਕਸੈਪਟ ਕਰੀਏ ਜੀ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ which is really funny. So I always say 5'2.5", which also comes from a limiting belief in our culture ਕਿ ਛੋਟਾ ਕੱਦ ਨਹੀਂ ਚੰਗਾ ਹੁੰਦਾ. So I always had to add that half an inch in there, which my hubby jokes about. But growing up, that was something that was my limiting. I was told that should be my limiting belief. Gee. And I believed it. People would say, oh, haan, kudi ta soni hai, but choti hai. That was something I often heard, so I believed it. And for majority of my life, until about 20 years back, that was one of my wishes. I would look in the mirror and say, oh, I wish I was 3 inches taller. ਹੋਰ ਤਾਂ ਰੱਬ ਨੇ ਸਾਰਾ ਕੁਝ ਦਿੱਤਾ, ਇੱਕ ਬਸ ਕੱਦ ਹੀ ਨਹੀਂ ਦਿੱਤਾ, ਇਹ ਕਹਿ ਦੇਣਾ ਹੈ ਨਾ। ਤੇ ਇਹ ਨਹੀਂ ਸੋਚਣਾ ਵੀ ਉਸ ਇਨਸਾਨ ਤੇ ਕੀ ਅਸਰ ਹੋ ਰਿਹਾ, ਕਿਉਂਕਿ ਪਰਮਾਤਮਾ ਨੇ ਹਰ ਕਿਸੇ ਨੂੰ ਖੂਬਸੂਰਤ ਬਣਾਇਆ। ਹਰ ਕਿਸੇ ਦੇ ਕੋਲ ਇਨਸਾਈਡ ਆਊਟ, ਹਰ ਕਿਸੇ ਦੇ ਕੋਲ ਇੱਕ ਪਰਮਾਤਮਾ ਵੱਲੋਂ ਦਿੱਤੀ ਗਈ ਬਿਊਟੀ ਹੈ। ਸੋ ਉਸ ਬਿਊਟੀ ਨੂੰ ਐਕਸੈਪਟ ਕਰਨਾ ਉਹ ਸਾਡੀ ਡਿਊਟੀ ਬਣਦੀ ਹੈ। ਯੈਸ, ਪਰ ਅਸੀਂ ਸੁਸਾਇਟੀ 'ਚ ਰਹਿੰਦੇ ਹਾਂ ਜਿੱਥੇ ਜਜਮੈਂਟ ਇਜ਼ ਹਿਊਜ, ਰਾਈਟ? ਆਈ ਡੋਂਟ ਫੀਲ ਗੁੱਡ ਅਬਾਊਟ ਮਾਈਸੈਲਫ, so I'm going to look at you and say what's wrong with you so that you don't feel good about yourself. So we carry on with that chain. The circle continues. Now what if we did it the other way around? Yes. Where I felt good about myself. Gee. So now over the years as I became self-aware, I realized that height is just one of the physical traits. It doesn't mean anything. So if you ask me today, I'm 5'8" because I carry the power, the energy, the confidence, irrelevant of what my height is. Yes. And you know what? I have not heard anybody say that to me anymore because I walk in with that confidence. Yes. So that is the change that we have to embrace. Is that what the world tells me is my weakness? Am I going to believe that that is my weakness? Or am I going to focus on all the strengths that I've been given, and at the same time, I'm going to accept my weaknesses, whatever they may be, and I'm going to say, you know, I'm not the best cook around. I have plenty of friends who are very good at cooking. Yes. I love cooking for my family, but if you say, are you an amazing cook? I'm going to say no. No.
And it's not something that comes naturally to me. And I'm happy with that because when need be, I do the best I can and my family loves it. And I'm good with that. And when a friend of mine who's very good at it makes something, I'm like, wow, you have a special talent. That makes you special. But now, on the other hand, I have certain traits that I'm very proud of. So that's self-acceptance. To say, I'm okay being 5'2". जी I'm okay with not being the most amazing cook in the world, yes but I'm also confident in who I am because I'm a human. So I think that's the state we're trying to be at, the mental state. जी And so going back to the question of a date with yourself, meaning spend time with yourself. जी Get to know yourself. ਅਸੀਂ ਸਾਰੀ ਉਮਰ ਹਰ ਕਿਸੇ ਇੱਕ ਦੂਜੇ ਨੂੰ ਜਾਣਨ ਚ ਕੱਢ ਦਿੰਦੇ ਆ ਸਾਡਾ ਬੈਸਟ ਫਰੈਂਡ ਸਾਡਾ our hubbies, our kids. But if you ask me about myself, am I able to sit down and write a paragraph about what I like, who inspires me, what my dreams are, where I want to be, what legacy I want to leave behind? Have we ever thought about that? So that is a date with ourselves, to sit down in the quiet to really learn about ourselves and cultivate self-love. To say, okay, the universal powers, Paramatma ne menu banaya, menu 8 billion lokan cho unique banaya. How am I unique? What is different about me? And then fall in love with yourself and say, I'm here. And so we were saying, why are we here? I think the biggest reason we're here is to experience this life. ਜੀ ਦਵਿੰਦਰ ਜੀ ਅੱਜ ਦੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦੇ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਅਤੇ ਜਾਂਦੇ ਜਾਂਦੇ ਤੁਸੀਂ ਆਖਿਰ ਦੇ ਵਿੱਚ ਇਸ ਪ੍ਰੋਗਰਾਮ ਨੂੰ ਕਿਵੇਂ ਪਟਾਰੀ ਦੇ ਵਿੱਚ ਸਮੇਟਣਾ ਚਾਹੋਗੇ ਤੇ ਇੱਕ ਵਾਰ ਜਿਹੜਾ ਤੁਹਾਡਾ ਇਵੈਂਟ ਹੋ ਰਿਹਾ ਹੈ ਡੇਟ ਵਿਦ ਯੋਰਸੈਲਫ ਉਹਦਾ ਵੈਨਿਊ ਤੇ ਉਹਦੇ ਟਾਈਮਿੰਗ ਜ਼ਰੂਰ ਸਾਡੇ ਨਾਲ ਸਾਂਝੇ ਕਰਦੇ ਜਾਓ Yes, for sure. First of all, thank you so much for having me. It's been a joy. Yes, Date with Yourself, as I was saying, is in February, being Love Month. So we're going to start with self-love. It's a workshop. It's a 3-hour workshop. And so everything we've talked about, jo si self-awareness, jo si limiting beliefs nu overcome karan di gall ਕੀਤੀ ਹੈ, ਉਹ ਸਾਰਾ ਕੁਛ ਹੀ ਸਾਡੇ ਆਪਣੇ ਨਾਲ ਸ਼ੁਰੂ ਹੁੰਦਾ ਜਦੋਂ ਅਸੀਂ ਆਪਣੇ ਆਪ ਨੂੰ ਐਕਸੈਪਟ ਕਰਨਾ ਸਿੱਖ ਲੈਂਦੇ ਹਾਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖ ਲੈਂਦੇ ਹਾਂ ਤੇ ਉਹ ਕਰਨ ਦੇ ਲਈ ਸਾਨੂੰ ਆਪਣੇ ਆਪ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਹੈ ਕਿਉਂਕਿ ਅਦਰਵਾਈਜ਼ ਅਸੀਂ ਲਾਈਫ ਦੇ ਵਿੱਚ ਬਿਜ਼ੀ ਫਰੋਮ ਵਨ ਟਾਸਕ ਟੂ ਦੀ ਅਦਰ ਫਰੋਮ ਵਨ ਪਰਸਨ ਟੂ ਦੀ ਅਦਰ ਪਰ ਸੋਲਿਟਿਊਡ ਆਪਣੇ ਆਪ ਨੂੰ ਟਾਈਮ ਦੇਣਾ ਕੁਆਇਟਨੈਸ ਦੇ ਵਿੱਚ ਬਹੁਤ ਜ਼ਰੂਰੀ ਹੈ ਸੋ ਇਹ ਜਿਹੜੀ ਵਰਕਸ਼ਾਪ ਆ ਇਹਦੇ ਵਿੱਚ ਮੈਂ meditation, guided meditation ਕਰਦੀ ਹਾਂ for it is strictly for women. So guided meditation, what they find is in meditation we learn to quiet the mind. ਜਦੋਂ mind quiet ਹੋ ਜਾਂਦਾ ਤਾਂ ਅਸੀਂ deep within ਜਾ ਕੇ ਆਪਣੀਆਂ ਜਿਹੜੇ beliefs ਨੇ ਉਹਨਾਂ ਨੂੰ ਹੌਲੀ ਹੌਲੀ transform ਕਰ ਲੈਂਦੇ ਹਾਂ ਤੇ ਅਸੀਂ ਦੁਨੀਆ ਦੀਆਂ expectations ਤੇ ਦੁਨੀਆ ਦਾ view ਜੋ ਸਾਡੇ ਤੇ ਠੋਸਿਆ ਜਾਂਦਾ ਉਹਨੂੰ ਇੱਕ ਪਾਸੇ ਕਰਕੇ ਅਸੀਂ ਆਪਣੇ ਆਪ ਨੂੰ ਪਹਿਚਾਣਦੇ ਹਾਂ so that's the guided meditation and then we also do journaling means ਕਿ ਅਸੀਂ ਹਰ ਰੋਜ਼ ਜੋ ਸਾਡੀਆਂ ਥਾਟਸ ਨੇ ਜੋ ਅਸੀਂ ਸੋਚਦੇ ਹਾਂ ਉਹਨਾਂ ਨੂੰ ਜਦੋਂ ਅਸੀਂ ਲਿਖ ਲੈਂਦੇ ਹਾਂ ਇੱਕ ਤਾਂ ਉਹ ਸਾਡੇ ਦਿਮਾਗ ਚੋਂ ਨਿਕਲ ਜਾਂਦੀਆਂ ਸਾਡਾ ਦਿਮਾਗ ਫ੍ਰੀ ਹੁੰਦਾ ਹੋਰ so when our mind is free we have the ability to take on more positive things. So journaling will also be prompted journaling that I will be doing. It'll be a very intimate, small group, 10 to 15 women in a very private, peaceful environment. And I've done these before with huge success, and I've loved it, and everybody participating has loved it. So if any of your listeners would like to be a part of it, I think you're going to share the link, and they can go on there and register. ਜ਼ਰੂਰ ਮੈਂ ਚਾਹਾਂਗੀ ਕਿ ਤੁਸੀਂ ਇਹ ਲਿੰਕ ਜ਼ਰੂਰ ਸ਼ੇਅਰ ਕਰ ਦੇਵੋ ਸਾਡੇ ਨਾਲ ਕਿ ਜਿਹੜੇ ਲਿਸਨਰਸ ਨੇ ਉਹ ਤੁਹਾਡੀ ਆਵਾਜ਼ ਦੇ ਵਿੱਚ ਇਸ ਲਿੰਕ ਨੂੰ ਸੁਣ ਸਕਣ ਤੇ ਔਨ ਦੇ ਟਾਈਮ ਦੇ ਵਿੱਚ ਇਸ ਦੇ ਲਈ ਰਜਿਸਟਰ ਵੀ ਕਰ ਸਕਣ Yes, but I think sometimes these links, it's www.devindermann.com. So ਮੇਰਾ ਨਾਮ Devinder with an E ਤੇ Mann with
two ways ਕਿਉਂਕਿ ਠੀਕ ਹੈ ਜੀ। ਮੋਸਟਲੀ two ends Two ਨਾਲ ends ਪਾਇਆ ਹੁੰਦੇ ਆ। ਜਾਂਦਾ ਯੈਸ ਥੈਂਕ ਯੂ ਸੋ ਮਚ ਦਵਿੰਦਰ ਜੀ, ਤੁਹਾਡਾ ਅੱਜ ਇਸ ਕੀਮਤੀ ਸਮੇਂ ਦੇ ਵਿੱਚੋਂ ਆਪਣੇ ਮਸਰੂਫੀਅਤ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਨਾਲ ਪ੍ਰੋਗਰਾਮ 'ਚ ਸ਼ਾਮਿਲ ਹੋਣ ਲਈ ਅਤੇ ਵਿਸ਼ਵਾਸ, ਆਤਮ ਵਿਸ਼ਵਾਸ ਤੇ ਜਿਹੜੀਆਂ ਕਈ ਸੀਮਾਵਾਂ ਨੇ ਉਹਨਾਂ ਨੂੰ ਤੋੜ ਕੇ ਜ਼ਿੰਦਗੀ ਜਿਉਣ ਦਾ ਇੱਕ ਵਧੀਆ ਢੰਗ ਤਰੀਕਾ ਦੱਸਣ ਲਈ ਧੰਨਵਾਦ।